टॉपिक है तो एक्सप्रेशन फॉर टाइम पीरियड ऑफ सिंपल पेंडुलम। टॉपिक ये होएगा कि भी जे तुहाडे कोल एक सिंपल पेंडुलम गिवन आ तो असीं कहिंदे जी सिंपल पेंडुलम पहला तो वर्ड किनू नाम दईए असीं कहिंदे जी अ पेंडुलम विच कंसिस्ट ऑफ एन इनएक्सटेंसिबल स्ट्रिंग। इनएक्सटेंसिबल स्ट्रिंग का मतलब यह होएगा कि जिहड़ी स्ट्रिंग दे नाल तुसीं बॉब नूं अटैच करना वह वायर जिहड़ी आ बॉब दे वेट दे करके ठीक है एक्सटेंड नहीं होएगी, मतलब स्ट्रैच नहीं होएगी। ठीक है वह इनएक्सटेंसिबल वायर आ। दूजा उहदा जिहड़ा एस एच फैक्टर होएगा वह वायर मेरी मासलैस कंसिडर होएगी, मतलब जिहड़ी स्ट्रिंग दे नाल तुसीं बॉब नूं अटैच करोगे उह स्ट्रिंग मेरी इनएक्सटेंसिबल ते मासलैस स्ट्रिंग होएगी। ते जिहड़ा बॉब होएगा उहदा साइज़ कंसिडर नहीं करांगे एज कंपेयर टू लेंथ ऑफ द स्ट्रिंग, मतलब बॉब तुहाडा पॉइंट साइज गिनिया जाएगा। ठीक है जी, ते जिहड़ी स्ट्रिंग होएगी उह इनएक्सटेंसिबल ते मासलैस स्ट्रिंग गिनी जाएगी। ते जदों उह पेंडुलम मेरे कोल ऑसीलेट करदा ठीक है जी, तो उस इंस्टेंट पे उस पेंडुलम का टाइम पीरियड उन्हें कहना जी कैलकुलेट कर। कि नीचे इन फिगर वे चलिए बेटा, तेरे पास आ चीज कह रहे हैं कि तेरे को एक पेंडुलम गिवन है, अपने को एक पेंडुलम गिवन है। इस पेंडुलम ने ऐसा चीज जो अपनी मोशन च ऑसिलेट करना ते किसी भी टाइम पे जो पेंडुलम अपनी पोजिशन तो थीटा एंगल से इनकलाइन होएगा ठीक है जी, इस इंस्टेंट ते पेंडुलम ते जेड़ियां जेड़ियां डिफरेंट फोर्सेस ने बॉब ते लगदियां पईयां ओह शो ऑफ कर लो। तुसीं कहिंदे जी ऐसा च इस पेंडुलम ते बॉब दा कुछ वेट होएगा विच इज एक्टिंग वर्टिकली डाउनवर्ड। सेकंड, इस वेट दे करके इस स्ट्रिंग दे विच टेंशन बिल्ट अप होएगी। ठीक है, स्ट्रिंग दे अंदर मेरे को टेंशन आ जाएगी ते इस मूवमेंट ते जे मैं वेट नूं रिजोल्व करा ठीक है, आपां इस लाइन नूं जे एक्सटेंड करके चलीए ते जे आ एंगल लईए ते आ भी मेरे को थीटा आ जाना, क्योंकि जे इस मूवमेंट ते आ लाइन नूं लवां स्ट्रिंग वाली नूं ते आ लाइन लवां ये पैरेलल लाइंस ने, आ ट्रांसवर्सल बन जाएगा ते आ दोनों दे दोनों मेरे कोरस्पोंडिंग एंगल आ। उहदे बिहाफ ते जे एम जी दी रेजोल्यूशन कर दो, इधर नूं उहदा कंपोनेंट एम जी कॉस थीटा आ जाएगा ठीक है, और जिहड़ा इस साइड नूं कंपोनेंट आएगा वह कंपोनेंट मेरा एम जी साइन थीटा आ जाएगा। क्या रेजोल्यूशन क्लियर आ? कंपोनेंट एम जी कॉस थीटा आ जाएगा, और जेडी इस साइड नो फोर्स आएगी वो मेरी एम जी साइन थीटा। हुण इत्थे एक वर्ड समझ लियो ध्यान ना, ਕਹਿੰਦਾ ਜੀ ਇਹਦਾ ਮਤਲਬ ਇਹ ਚੀਜ਼ ਹੋਈ ਟੀ ਤੇ ਐਮ ਜੀ ਕੋਸ ਥੀਟਾ ਦਾ ਬੈਲੈਂਸ ਆ। ਜਿਹੜੀ ਐਮ ਜੀ ਸਾਈਨ ਥੀਟਾ ਫੋਰਸ ਹੋਏਗੀ ਠੀਕ ਹੈ, ਵਿਚ ਵਿਲ ਬੀ ਐਕਟਿੰਗ ਟੁਵਰਡਸ ਦਾ ਮੀਨ ਪੋਜੀਸ਼ਨ। ਪੈਂਡਲਮ ਇਸ ਸਾਈਡ ਨੂੰ ਗਿਆ ਤੇ ਜਿਹੜੀ ਫੋਰਸ ਹੈਗੀ ਐਮ ਜੀ ਸਾਈਨ ਥੀਟਾ ਉਹ ਵੀ ਅੰਦਰ ਨੂੰ ਆ, ਜਦੋਂ ਪੈਂਡਲਮ ਇਸ ਸਾਈਡ ਨੂੰ ਗਿਆ ਤਾਂ ਵੀ ਐਮ ਜੀ ਸਾਈਨ ਥੀਟਾ ਅੰਦਰ ਨੂੰ ਆ। ਇਹਦਾ ਮਤਲਬ ਐਮ ਜੀ ਸਾਈਨ ਥੀਟਾ ਆਲਵੇਸ ਟੂ ਬੀ ਐਕਟਿੰਗ ਟੁਵਰਡਸ ਦਾ ਮੀਨ ਪੋਜੀਸ਼ਨ, ਔਰ ਜਿਹੜੀ ਫੋਰਸ ਸਾਡੀ ਹਮੇਸ਼ਾ ਟੁਵਰਡਸ ਦਾ ਮੀਨ ਪੋਜੀਸ਼ਨ ਲਾਈ ਕਰਦੀ ਆ that force is called as the restoring force. kya a line samajh lagi? yes sir isse line nu apan putta main base bana ke apna topic complete karna, apan je itthe define kariye here jehdi tension hoegi oh mg cos theta na balance aa, jehdi tension aa oh mg cos theta na balance aa, aur jehda mere kol sh mg sin theta va mg sin theta will provide necessary restoring force and restoring torque. hun itthe ik word tode samjhan wala phir ban jana theek hai ji, ki jehdi mere kol mg sin theta va eh mainu do assi kamma chalanne pae si kehna ji eh force nu kalle nu gina te eh restoring force banegi। जे मैं आ ऐसा पेंडुलम दी लेंथ नो एल कंसीडर करा, जे बच्चे पेंडुलम दी लेंथ नो एल कंसीडर कर लवा ते आ एम जी साइन थीटा मैं नाल दे कंसीडर कर लवा ते इस मूवमेंट ते एम जी साइन थीटा
ਤੇ ਜਿਹੜਾ ਆ ਮੇਰੇ ਕੋਲ ਪੈਂਡੂਲਮ ਦੀ ਸਟ੍ਰਿੰਗ ਦੀ ਲੈਂਥ ਹੋਏਗੀ ਇਹ ਦੋਨੋਂ ਚੀਜ਼ਾਂ ਇਸ ਮੂਵਮੈਂਟ ਤੇ ਇਸ ਥਾਂ ਤੇ ਇੱਕ ਦੂਜੇ ਦੇ ਪਰਪੈਂਡੀਕੁਲਰ ਲਾਈ ਕਰ ਰਹੀਆਂ ਯੈਸ ਸੋ ਪਰ ਜਦੋਂ ਤੁਹਾਡਾ ਪੈਂਡੂਲਮ ਇੱਥੇ ਬਾਕੀ ਜਾਣੇ ਵੀ ਰਿਸਪੌਂਡ ਕਰ ਲਿਆ ਕਰੋ ਜਦੋਂ ਪੈਂਡੂਲਮ ਇੱਥੇ ਤੁਹਾਡਾ ਓਸੀਲੇਟ ਕਰਦਾ ਇਹ ਪੈਂਡੂਲਮ ਆਪਣੇ ਇਸ ਸੈਂਟਰ ਦੇ ਅਬਾਊਟ ਓਸੀਲੇਟ ਕਰਦਾ ਪਿਆ ਮਤਲਬ ਜੇ ਆਹ ਪੈਂਡੂਲਮ ਇੱਥੇ ਓਸੀਲੇਟ ਕਰਦਾ ਜੇ ਇਹ ਵਰਟੀਕਲ ਇੱਕ ਓਸੀਲੇਸ਼ਨ ਕੰਪਲੀਟ ਕਰੇ ਹਨਾ ਤੇ ਆਹ ਇਹਦਾ ਸੈਂਟਰਲ ਪੁਆਇੰਟ ਹੋਊਗਾ ਜਿਹਦੇ ਅਬਾਊਟ ਇਹ ਬਾਡੀ ਮੇਰੀ ਓਸੀਲੇਟ ਕਰੂ ਇਸ ਮੂਵਮੈਂਟ ਤੇ ਗੱਲ ਸਮਝੀਏ ਧਿਆਨ ਨਾਲ ਜੋ ਦੱਸਦਾ ਪਿਆ ਇਸ ਮੂਵਮੈਂਟ ਤੇ ਇੱਥੇ ਦੋ ਕੰਡੀਸ਼ਨ ਅਸੀਂ ਕੰਸਿਡਰ ਕਰ ਸਕਦੇ ਹਾਂ ਨੰਬਰ 1 ਕਿ ਜਿਹੜੀ ਬਾਡੀ ਦੀ ਆ ਮੋਸ਼ਨ ਹੈਗੀ ਆ ਠੀਕ ਹੈ ਜੀ ਇਹਨੂੰ ਅਸੀਂ ਐਂਗੂਲਰ SHM ਵੀ ਲੈ ਸਕਦੇ ਹਾਂ ਇਹਨੂੰ ਅਸੀਂ ਐਂਗੂਲਰ ਮੋਸ਼ਨ ਵੀ ਲੈ ਸਕਦੇ ਹਾਂ ਪੈਂਡੂਲਮ ਦੀ ਤੇ ਜੇ ਇਹਦੇ ਅੰਦਰ ਅਸੀਂ ਅਸੰਪਸ਼ਨ ਇਹ ਲਗਾ ਲਈਏ ਨਾਲ ਹੀ ਕਿ ਵੀ ਜਿਹੜਾ ਐਂਗਲ ਸਬਟੈਂਡਡ ਆ ਦੈਟ ਸ਼ੁੱਡ ਬੀ ਵੈਰੀ ਸਮਾਲ ਦੈਟ ਐਂਗਲ ਸ਼ੁੱਡ ਬੀ ਸੋ ਸਮਾਲ ਦੈਟ ਲੈਸ ਦੈਨ 10 degree ਜੇ ਆ ਥੀਟਾ ਦੀ ਵੈਲਿਊ ਮੇਰੇ ਕੋਲ 10 degree ਤੋਂ ਛੋਟੀ ਹੋਵੇ ਤੇ ਇਹ ਜਿਹੜੀ ਬਾਡੀ ਮੇਰੀ ਓਸੀਲੇਟ ਕਰਦੀ ਆ ਜਦੋਂ ਥੋੜੇ ਐਂਗਲ ਤੇ ਰਹਿ ਜੂਗੀ ਤੇ ਇਹਦੀ ਮੋਸ਼ਨ ਨੂੰ ਅਸੀਂ ਉਸ ਮੂਵਮੈਂਟ ਤੇ ਲੀਨੀਅਰ SHM ਮੋਸ਼ਨ ਚ ਵੀ ਕਨਵਰਟ ਕਰ ਸਕਦੇ ਹਾਂ ਆਹ ਚੀਜ਼ ਸਮਝਣ ਵਾਲੀ ਹੈ ਮੈਂ ਫਿਰ ਰਿਪੀਟ ਕਰ ਰਿਹਾ ਇੱਕ ਵਾਰ ਦੁਬਾਰਾ ਸਮਝੀਓ ਜਦੋਂ ਅਸੀਂ ਪੈਂਡਲਮ ਨੂੰ ਓਸੀਲੇਟ ਕਰਾਉਂਦੇ ਹਾਂ ਤੇ ਪੈਂਡਲਮ ਐਂਗੂਲਰ ਡਿਸਪਲੇਸਮੈਂਟ ਦਿਖਾਉਂਦਾ ਪਿਆ ਥੀਟਾ ਦੀ ਫਾਰਮ ਚ ਤੇ ਜਦੋਂ ਪੈਂਡਲਮ ਦੀ ਐਂਗਲ ਦੀ ਫਾਰਮ ਚ ਡਿਸਪਲੇਸਮੈਂਟ ਹੋਏਗੀ ਅਸੀਂ ਇਹਦੀ ਮੋਸ਼ਨ ਨੂੰ ਐਂਗੂਲਰ ਮੋਸ਼ਨ ਲੈ ਲਾਂਗੇ ਤੇ ਐਂਗੂਲਰ ਮੋਸ਼ਨ ਵਾਸਤੇ ਯਾਨੀ ਰੋਟੇਸ਼ਨਲ ਮੋਸ਼ਨ ਵਾਸਤੇ ਬਾਡੀ ਦੇ ਅੰਦਰ ਟੋਰਕ ਕੰਸਿਡਰ ਕਰਾਂਗੇ ਪਰ ਜੇ ਮੈਂ ਇਹਦੇ ਅੰਦਰ ਇਹ ਕਹਿ ਲਵਾਂ ਕਿ ਐਂਗਲ ਮੇਰਾ ਐਸ ਸੱਚ 10 degree ਤੋਂ ਛੋਟਾ ਵਾ ਤੇ ਸਾਈਨ ਥੀਟਾ ਦੀ ਇਹ ਪ੍ਰੋਪਰਟੀ ਹੁੰਦੀ ਆ ਕਿ ਜੇ ਐਂਗਲ 10 degree ਤੋਂ ਛੋਟਾ ਹੋਵੇ ਤੇ ਸਾਈਨ ਥੀਟਾ ਦੀ ਵੈਲਿਊ ਤੇ ਐਂਗਲ ਥੀਟਾ ਦੀ ਵੈਲਿਊ ਇਹ ਦੋਨੋਂ ਚੀਜ਼ਾਂ ਆਪਸ ਚ ਐਗਜੈਕਟ ਈਕੁਅਲ ਰਹਿੰਦੀਆਂ ਯਾਨੀ ਜੇ ਥੀਟਾ ਮੇਰਾ 1 degree ਆ ਤੇ ਮੈਂ 1 degree ਦੇ ਰੇਡੀਅਨ ਬਣਾ ਲਵਾਂ ਜਿੰਨਾ 1 degree ਦਾ ਰੇਡੀਅਨ ਬਣਨਾ ਸੇਮ ਓਨੀ ਵੈਲਿਊ ਸਾਈਨ 1 degree ਦੀ ਵੀ ਆ ਕਿਆ ਆ ਗੱਲ ਸਮਝ ਲੱਗਦੀ ਵੀ ਜੋ ਬੋਲ ਰਿਹਾ ਯੈਸ ਸਰ ਸਮਾਲ ਐਂਗਲ ਵਾਸਤੇ ਸਾਈਨ ਥੀਟਾ ਦੀ ਵੈਲਿਊ ਥੀਟਾ ਦੇ ਬਰਾਬਰ ਆ ਤੇ ਸਮਾਲ ਐਂਗਲ ਵੇਲੇ ਇਹਦੀ ਮੋਸ਼ਨ ਜਿਹੜੀ ਐਂਗੂਲਰ ਲੈਂਦੇ ਪਏ ਰੋਟੇਸ਼ਨਲ ਗਿਣਦੇ ਪਏ ਇਹਦੀ ਮੋਸ਼ਨ ਜਿਹੜੀ ਆ ਉਹ ਲੀਨੀਅਰ ਮੋਸ਼ਨ ਚ ਕਨਵਰਟ ਹੋ ਜਾਂਦੀ ਸੋ ਜੇ ਮੈਂ ਇਹਦੀ ਮੋਸ਼ਨ ਨੂੰ ਲੀਨੀਅਰ ਮੋਸ਼ਨ ਲੈ ਕੇ ਚੱਲਾਂ ਜਾਂ ਇਹਦੀ ਮੋਸ਼ਨ ਨੂੰ ਐਂਗੂਲਰ ਮੋਸ਼ਨ ਲੈ ਕੇ ਚੱਲਾਂ ਉਹਨਾਂ ਦੋਨਾਂ ਕੇਸਿਸ ਦੇ ਅੰਦਰ ਜਿਹੜਾ MG ਸਾਈਨ ਥੀਟਾ ਵਾ ਇਹਨੇ ਬਾਡੀ ਨੂੰ ਉਹ ਰੋਟੇਸ਼ਨਲ ਫੋਰਸ ਵੀ ਦਿੱਤੀ ਆ ਤੇ ਇਹਨੇ ਬਾਡੀ ਨੂੰ ਉਹ ਲੀਨੀਅਰ ਰਿਸਟੋਰਿੰਗ ਫੋਰਸ ਵੀ ਬਣਾ ਕੇ ਦਿੱਤੀ ਆ ਇਸ ਲਈ ਇੱਥੇ ਆਪਾਂ ਜਦੋਂ MG ਸਾਈਨ ਥੀਟਾ ਦੀ ਗੱਲ ਕਰਾਂਗੇ ਤੇ ਵੀ ਰਾਈਟ MG ਸਾਈਨ ਥੀਟਾ ਵਿਲ ਪ੍ਰੋਵਾਈਡ ਦਾ ਨੈਸੈਸਰੀ ਰਿਸਟੋਰਿੰਗ ਫੋਰਸ ਔਰ ਪ੍ਰੋਵਾਈਡ ਦਾ ਰਿਸਟੋਰਿੰਗ ਟੋਰਕ ਤੇ ਜੇ ਮੈਂ ਟੋਰਕ ਲਿਖਣਾ ਤੇ ਟੋਰਕ ਦਾ ਜਨਰਲ ਫਾਰਮੂਲਾ ਫੋਰਸ ਇਨਟੂ ਪਰਪੈਂਡੀਕੁਲਰ ਡਿਸਟੈਂਸ ਫਰੋਮ ਐਕਸਿਸ ਆਫ ਰੋਟੇਸ਼ਨ ਹੁੰਦਾ ਆਪਣੇ ਇਸ ਕੇਸ ਦੇ ਅੰਦਰ ਆ MG ਸਾਈਨ ਥੀਟਾ ਜਿਹੜੀ ਲਾਈਨ ਤੇ ਲਾਈ ਕਰਦੀ ਪਈ ਤੇ ਆਹ ਜਿਹੜੀ ਸਟ੍ਰਿੰਗ ਦੀ ਲੈਂਥ ਹੈਗੀ ਆ ਹਨਾ ਇਹ ਐਕਸਿਸ ਆਫ ਰੋਟੇਸ਼ਨ ਤੋਂ ਪਰਪੈਂਡੀਕੁਲਰ ਡਿਸਟੈਂਸ ਦੱਸ ਦੇਗੀ ਤੇ ਆਹ ਮੇਰੀ ਫੋਰਸ ਨਾਲ ਆ ਜਾਏਗੀ ਸੋ ਇਸ ਫੋਰਸ ਨੂੰ ਤੇ ਇਸ ਪਰਪੈਂਡੀਕੁਲਰ ਡਿਸਟੈਂਸ ਨੂੰ ਜੇ ਮੈਂ ਮਲਟੀਪਲਾਈ ਕਰ ਲਵਾਂ ਤੇ ਮੇਰੇ ਕੋਲ ਟੋਰਕ ਦੀ ਵੈਲਿਊ ਬਣੂ ਚਲੋ ਹੁਣ ਇਸੇ ਗੱਲ ਨਾਲ ਕੰਟੀਨਿਊ ਕਰਾਂਗਾ ਇਹ ਚੀਜ਼ ਮੇਨ ਤੁਹਾਡੇ ਸਮਝਣ ਵਾਲੀ ਸੀਗੀ ਜੇ ਫੇਰ ਵੀ ਕਿਸੇ ਨੂੰ ਡਾਊਟ ਆ ਇਸ ਤੋਂ ਬਾਅਦ ਦੁਬਾਰਾ ਦੱਸ ਦਿਓ ਮੈਂ ਫਿਰ ਰਿਪੀਟ ਕਰ ਲਾਂਗਾ ਉਸ ਚੀਜ਼ ਨੂੰ ਹੁਣ ਆਪਾਂ ਇੱਥੇ ਡਿਫਾਈਨ ਕਰਦੇ ਫੇਰ ਜਿਹੜਾ ਰਿਸਟੋਰਿੰਗ ਟੋਰਕ ਹੋਏਗਾ Here restoring torque is given by the torque ka formula aa jayega apne ko jada SH kehnda ji MG sin theta minus baad ch explain karde gali lagayi apa MG sin theta into perpendicular distance theek hai yani torque da je the general formula likhna te torque asi kehne force into perpendicular distance nu yani is property nu use karke asi aa condition likhde pae ha kya inna samajh lagya beta ਐਂਗੂਲਰ ਡਿਸਪਲੇਸਮੈਂਟ ਮੇਰੀ ਇਨਕਰੀਜ਼ ਹੋਈ ਆ ਨੀ ਠੀਕ ਹੈ ਜੀ ਤੇ ਥੀਟਾ ਦੇ ਵਧਣ ਦੇ ਹਨਾ ਐਂਗੂਲਰ ਡਿਸਪਲੇਸਮੈਂਟ ਦੀ ਡਾਇਰੈਕਸ਼ਨ
ਤੇ ਜਿਹੜੀ ਰਿਸਟੋਰਿੰਗ ਫੋਰਸ ਜਾਂ ਰਿਸਟੋਰਿੰਗ ਟੋਰਕ ਦੀ ਡਾਇਰੈਕਸ਼ਨ ਆ, ਇਹ ਦੋਨੋਂ ਚੀਜ਼ਾਂ ਇੱਕ ਦੂਜੇ ਦੇ ਓਪੋਜ਼ਿਟ 'ਚ ਚੱਲਦੀਆਂ ਪਈਆਂ। ਐਂਗੂਲਰ ਡਿਸਪਲੇਸਮੈਂਟ ਮੀਨ ਤੋਂ ਅਵੇ ਆਉਣੀ ਆ, ਐਂਗੂਲਰ ਡਿਸਪਲੇਸਮੈਂਟ ਮੀਨ ਤੋਂ ਅਵੇ ਆਉਣੀ ਆ, ਤੇ ਰਿਸਟੋਰਿੰਗ ਫੋਰਸ ਜਿਹੜੀ ਟੁਵਰਡਸ ਦਾ ਮੀਨ ਆਉਣੀ। ਓਪੋਜੀਸ਼ਨ ਇਹਨਾਂ ਦੋਨਾਂ ਦੀ ਨੂੰ ਸ਼ੋ ਕਰਨ ਵਾਸਤੇ ਆਪਾਂ ਇੱਥੇ ਮਾਈਨਸ ਸਾਈਨ ਕਹਿੰਦਾ ਜੀ ਉਹ ਐਸ ਐਚ ਯੂਜ਼ ਕਰਦੇ ਪਏ। ਕਲੀਅਰ ਇੰਨੀ ਗੱਲ? Yes, sir. Yes, sir. The negative sign shows that, the negative sign shows that ki theta, yani angular displacement, and mg sin theta lies in opposite direction. ये दोनों चीजा साड़िया opposite direction चा, उधर ही असि minus sign लगा के चलते पे। ते हुण इत्थे प्रॉपर्टी असि ला रहे हैं, if theta is very small, if theta is very small, then sin theta is approximately equal to theta. फिर sin theta नूं असीं theta नाल replace कर लांगे, ते therefore उस instant ते टॉर्क का फॉर्मूला माइनस एम जी इंटू एल इंटू थीटा इना रह जू बेटा। Yes, sir. ਇਨਾ ਸਾਰਿਆਂ ਨੂੰ ਸਮਝ ਲੱਗਦਾ ਪਿਆ? Yes, sir. Yes, sir. Yes, sir. ਸੋ ਆ ਟੌਰਕ ਦਾ ਹੁਣ ਜਿਹੜਾ ਫਾਰਮੂਲਾ ਆ ਅਸੀਂ ਪ੍ਰੂਵ ਕੀ ਕਰਨਾ, ਮੈਂ ਫਿਰ ਇੱਕ ਲਾਈਨ ਦੁਬਾਰਾ ਐਕਸਪਲੇਨ ਕਰਨ ਲੱਗਿਆ। ਆਪਾਂ ਜਿੰਨੇ ਟੌਪਿਕ ਲੈਣੇ ਆ ਉਹਦੇ 'ਚ ਟਾਈਮ ਪੀਰੀਅਡ ਕੈਲਕੂਲੇਟ ਕਰਨੇ ਆ, ਠੀਕ ਹੈ ਜੀ। ਕੋਈ ਪੈਂਡਲਮ ਓਸੀਲੇਟ ਕਰਦਾ ਪਿਆ, ਕੋਈ ਮੰਨ ਲਓ ਮੇਰੇ ਕੋਲ ਕਹਿੰਦਾ ਜੀ ਇਸ 'ਚ ਯੂ ਸ਼ੇਪ ਟਿਊਬ ਆ, ਉਹ 'ਚ ਕੋਈ ਲੀਕੁਇਡ ਓਸੀਲੇਟ ਕਰਦਾ ਪਿਆ, ਕੋਈ ਮੇਰੇ ਕੋਲ ਇੱਕ ਸਿਲੰਡਰ ਕਹਿੰਦਾ ਫਲੋਟ ਕਰਦਾ ਪਿਆ, ਉਹਨੂੰ ਮੈਂ ਦੱਬ ਕੇ ਛੱਡਾਂ ਉਹ ਵਾਈਬ੍ਰੇਟ ਕਰਦਾ, ਉਹਦੀ ਮੋਸ਼ਨ ਅਸੀਂ ਕੈਲਕੂਲੇਟ ਕਰਨੀ, ਉਹਦਾ ਟਾਈਮ ਪੀਰੀਅਡ ਕੀ ਹੋਏਗਾ। ਜਿਹੜਾ ਵੀ ਟੌਪਿਕ ਕਰਨਾ ਉਹਨਾਂ ਸਾਰਿਆਂ ਦੇ ਅੰਦਰ ਇੱਕ ਕਾਮਨ ਚੀਜ਼ ਹੈਗੀ ਆ ਕਿ ਵੀ ਤੁਸੀਂ ਇਸ 'ਚ ਪਹਿਲੋਂ ਸਭ ਤੋਂ ਪਹਿਲੋਂ ਓਸੀਲੇਟਿੰਗ ਜਾਂ ਵਾਈਬ੍ਰੇਟਿੰਗ ਬਾਡੀ ਦੀ ਮੋਸ਼ਨ ਕੈਲਕੂਲੇਟ ਕਰੋ, ਇਸ 'ਚ ਨੇਚਰ 'ਚ ਹੈ ਕਿ ਨਹੀਂ ਹੈ, ਔਰ ਉਹਨੂੰ ਕੈਲਕੂਲੇਟ ਕਰਨ ਦਾ ਮੈਥਡ ਆਪਣੇ ਕੋਲ ਇਹ ਹੋਏਗਾ, ਉਸ ਬਾਡੀ ਤੇ ਡਿਵੈਲਪ ਹੋਈ ਰਿਸਟੋਰਿੰਗ ਫੋਰਸ, ਉਸ ਬਾਡੀ ਤੇ ਡਿਵੈਲਪ ਹੋਈ ਰਿਸਟੋਰਿੰਗ ਫੋਰਸ ਜੇ ਉਹਦੀ ਡਿਸਪਲੇਸਮੈਂਟ ਦੇ ਡਾਇਰੈਕਟ ਪ੍ਰਪੋਰਸ਼ਨਲ ਆਉਂਦੀ ਹੋਈ, ਫਿਰ ਅਸੀਂ ਮੰਨਾਂਗੇ ਉਹ ਬਾਡੀ ਦੀ ਮੋਸ਼ਨ ਐਸ ਐਚ ਐਮ ਆ, ਫਿਰ ਉਹਦਾ ਟਾਈਮ ਪੀਰੀਅਡ ਕੱਢਾਂਗੇ, ਠੀਕ ਹੈ ਜੀ। ਹੁਣ ਇਸ ਮੂਮੈਂਟ ਤੇ ਇੱਥੇ ਇੱਕ ਵਰਡ ਚੇਂਜ ਆ, ਇੱਥੇ ਅਸੀਂ ਐਸ ਐਚ ਪੈਂਡਲਮ ਕਹਿੰਦੇ ਓਸੀਲੇਟ ਕਰਦਾ ਪਿਆ, ਜਦੋਂ ਪੈਂਡਲਮ ਓਸੀਲੇਟ ਕਰ ਰਿਹਾ ਤੇ ਅਸੀਂ ਉਹਦਾ ਟਾਈਮ ਪੀਰੀਅਡ ਕੈਲਕੂਲੇਟ ਕਰਨਾ, ਉਸ ਤੋਂ ਪਹਿਲਾਂ ਇਹ ਕੈਲਕੂਲੇਟ ਕਰਦੇ ਪਏ ਕਿ ਵੀ ਕਿਆ ਪੈਂਡਲਮ ਦੀ ਮੋਸ਼ਨ ਐਸ ਐਚ ਐਮ ਨੇਚਰ ਦੀ ਹੈਗੀ ਆ। ਜੇ ਐਸ ਐਚ ਐਮ ਨੇਚਰ ਦੀ ਮੋਸ਼ਨ ਹੈਗੀ ਆ ਤੇ ਫਿਰ ਉਹਨੂੰ ਕੈਲਕੂਲੇਟ ਕਰਨ ਦਾ ਮੈਥਡ ਇਹ ਹੋਏਗਾ ਕਿ ਵੀ ਬਾਡੀ ਦੇ ਉੱਤੇ ਜਿਹੜੀ ਰਿਸਟੋਰਿੰਗ ਫੋਰਸ ਆ ਜਾਂ ਰਿਸਟੋਰਿੰਗ ਟੋਰਕ ਆ, ਠੀਕ ਹੈ ਜੀ, ਉਹ ਦੇਖੋ ਕਿ ਵੀ ਡਿਸਪਲੇਸਮੈਂਟ ਦੇ ਪ੍ਰਪੋਰਸ਼ਨਲ ਆ। ਜੇ ਰਿਸਟੋਰਿੰਗ ਫੋਰਸ ਵਰਡ ਬੋਲਾਂਗਾ ਤੇ ਲੀਨੀਅਰ ਡਿਸਪਲੇਸਮੈਂਟ ਲਵਾਂਗਾ, ਜੇ ਰਿਸਟੋਰਿੰਗ ਟੋਰਕ ਬੋਲਾਂਗਾ ਤੇ ਐਂਗੂਲਰ ਡਿਸਪਲੇਸਮੈਂਟ ਲਵਾਂਗਾ। ਕਿਆ ਆਹ ਗੱਲ ਸਮਝ ਲੱਗ ਰਹੀ? Yes, sir. Minus F ਕਹਿਣਾ ਹੋਵੇ ਰਿਸਟੋਰਿੰਗ ਫੋਰਸ ਤੇ ਅਸੀਂ ਕਹਿੰਦੇ ਜੀ ਲੀਨੀਅਰ ਡਿਸਪਲੇਸਮੈਂਟ ਲੈ ਲਓ, ਤੇ ਜੇ ਮੈਂ ਇਸ ਚ ਕਹਿੰਦਾ ਜੀ ਮੇਰੇ ਕੋਲ ਲੀਨੀਅਰ ਡਿਸਪਲੇਸਮੈਂਟ ਦੀ ਥਾਂ ਤੇ ਐਂਗੂਲਰ ਡਿਸਪਲੇਸਮੈਂਟ ਆਉਂਦੀ ਹੋਵੇ ਤੇ ਐਂਗੂਲਰ ਡਿਸਪਲੇਸਮੈਂਟ ਦੇ ਦੂਜੇ ਪਾਸੇ ਇੱਥੇ ਟੋਰਕ ਆ ਜਾਊਗਾ। ਯਾਨੀ ਜੇ ਆਹ ਪ੍ਰੋਪਰਟੀ ਰੋਟੇਸ਼ਨ ਚ ਲੱਗ ਜੇ, ਆਹ ਪ੍ਰੋਪਰਟੀ ਲੀਨੀਅਰ ਚ ਲੱਗ ਗਏ, ਅਸੀਂ ਮੋਸ਼ਨ ਐਸ ਐਚ ਐਮ ਨੇਚਰ ਦੀ ਲੈਂਦੇ ਹਾਂ। ਕਿਆ ਸਮੇਂ ਲੱਗ ਰਹੀ ਗੱਲ ਦੀ? ਇਹਦਾ ਮਤਲਬ ਮਾਈਨਸ ਐਮ ਜੀ ਐਲ ਥੀਟਾ ਦੇ ਵਿੱਚੋਂ ਐਮ ਜੀ ਐਲ ਤਿੰਨੇ ਚੀਜ਼ਾਂ ਕਾਂਸਟੈਂਟ ਆ, ਹੇਅਰ ਐਮ ਜੀ ਐਂਡ ਐਲ ਆਲ ਆਰ ਕਾਂਸਟੈਂਟਸ, ਠੀਕ ਹੈ ਜੀ, ਤੇ ਦੇਅਰਫੋਰ ਇੱਥੇ ਆਪਾਂ ਜੇ ਲੈ ਕੇ ਚੱਲੀਏ ਤੇ ਆਪਣੇ ਕੋਲ ਕੰਡੀਸ਼ਨ ਇਹ ਬਣ ਜੂ ਮਾਈਨਸ ਟਾਓ ਪ੍ਰਪੋਰਸ਼ਨਲ ਟੂ ਥੀਟਾ। ਇਹਦਾ ਮਤਲਬ ਇਹ ਹੋ ਗਿਆ ਕਿ ਸਾਡਾ ਟੋਰਕ ਜਿਹੜਾ ਹੈਗਾ ਵਾ, ਰਿਸਟੋਰਿੰਗ ਟੋਰਕ ਜਿਹੜਾ, ਉਹ ਐਂਗੂਲਰ ਡਿਸਪਲੇਸਮੈਂਟ ਦੇ ਡਾਇਰੈਕਟ ਪ੍ਰਪੋਰਸ਼ਨਲ ਆ, ਤੇ ਫਿਰ ਜਿਹੜੀ ਮੋਸ਼ਨ ਜਾਂ ਕੰਡੀਸ਼ਨ ਜਸਟੀਫਾਈ ਹੁੰਦੀ ਹੋਵੇ ਉਹ ਮੋਸ਼ਨ ਐਸ ਐਚ ਐਮ ਨੇਚਰ ਦੀ ਆ। ਸੋ ਇੱਥੇ ਡਿਫਾਈਨ ਕਰ ਦਾਂਗੇ, ਸੋ ਮੋਸ਼ਨ ਆਫ ਪੈਂਡਲਮ ਇਜ਼, ਸੋ ਮੋਸ਼ਨ ਆਫ ਪੈਂਡਲਮ ਇਜ਼ ਐਸ ਐਚ ਐਮ ਇਨ ਨੇਚਰ।
ਤੇ ਜੇ SHM ਨੇਚਰ ਆ ਜਾਏ ਸਟੈਂਡਰਡ ਇਕੁਏਸ਼ਨ ਆਪਣੇ ਕੋਲ -F equal to KY ਆ ਤੇ -Torque equal to K theta ਵਾ ਆ ਮੇਰੀਆਂ ਸਟੈਂਡਰਡ ਇਕੁਏਸ਼ਨ ਆ ਤੁਹਾਡੀ ਟੋਰਕ ਦੀ ਇਕੁਏਸ਼ਨ ਆਰਟੀਕਲ ਦੇ ਅਕੋਰਡਿੰਗਲੀ ਆ ਵਾਲੀ ਆਈ ਆ ਤੁਹਾਡੀ ਆਰਟੀਕਲ ਦੇ ਅਕੋਰਡਿੰਗਲੀ ਟੋਰਕ ਦੀ ਇਕੁਏਸ਼ਨ ਆਈ ਆ ਸਟੈਂਡਰਡ ਇਕੁਏਸ਼ਨ ਟੋਰਕ ਦੀ K theta ਵਾ ਅਸੀਂ ਦੋਨਾਂ ਨੂੰ ਕੰਪੇਅਰ ਕਰਕੇ ਇਥੋਂ K ਜਿਹੜਾ ਕਿ ਸਪਰਿੰਗ ਕਾਂਸਟੈਂਟ ਆ ਸਪਰਿੰਗ ਫੈਕਟਰ ਆ ਉਹਦੀ ਵੈਲਿਊ ਕੈਲਕੂਲੇਟ ਕਰ ਲਾਂਗੇ ਕਿਆ ਇੰਨੀ ਗੱਲ ਸਮਝ ਲੱਗੀ ਯੈਸ ਸਰ ਚਲ ਇਸੇ ਚੀਜ਼ ਨੂੰ ਆਪਾਂ ਯੂਜ਼ ਕਰਾਂਗੇ ਥੇਅਰਫੋਰ ਮਾਈਨਸ ਟੋਰਕ ਇਕੁਅਲ ਟੂ K ਥੀਟਾ ਠੀਕ ਹੈ ਤਾਂ ਜੇ ਮਾਈਨਸ ਟੋਰਕ ਇਕੁਅਲ ਟੂ K ਥੀਟਾ ਤੇ ਕੰਪੇਅਰ ਕਰ ਦੋ 1 ਐਂਡ 2 ਨੂੰ ਸੋ ਫਰਮ 1 ਐਂਡ 2 ਆਪਣੇ ਕੋਲ ਰਿਜ਼ਲਟ ਆ ਜਾਏਗਾ K ਥੀਟਾ ਇਕੁਅਲ ਟੂ MgL ਇਨਟੂ ਥੀਟਾ ਠੀਕ ਹੈ ਜੀ ਥੀਟਾ ਆਪਣੇ ਕੋਲ ਕੈਨਸਲ ਆਊਟ ਹੋ ਜਾਣਾ ਤੇ ਥੇਅਰਫੋਰ ਆਪਣੇ ਕੋਲ ਜਿਹੜਾ ਸਪਰਿੰਗ ਕਾਂਸਟੈਂਟ ਦੀ ਵੈਲਿਊ ਆ ਉਹ MgL ਆ ਜਾਏਗੀ ਕਿਆ ਆ ਵੈਲਿਊ ਕਲੀਅਰ ਹੈ ਸਾਰਿਆਂ ਨੂੰ ਯੈਸ ਸਰ ਯੈਸ ਸਰ ਚਲ ਹੁਣ ਇਹਦੇ ਬਿਹਾਫ ਦੇ ਉੱਤੇ ਟਾਈਮ ਪੀਰੀਅਡ ਦਾ ਜਿਹੜਾ ਜਨਰਲ ਫਾਰਮੂਲਾ ਉਹ ਅਪਲਾਈ ਕਰ ਦੋ ਵੀ ਨੋ ਦੈਟ ਟਾਈਮ ਪੀਰੀਅਡ ਆਫ ਸਿੰਪਲ ਪੈਂਡੂਲਮ ਇਜ਼ ਗਿਵਨ ਬਾਈ 2 ਬਾਈ ਰੂਟ ਆਫ ਇਨਰਸ਼ੀਆ ਫੈਕਟਰ ਹੁਣ ਇੱਥੇ ਫੇਰ ਇੱਕ ਟਰਮ ਸਮਝਣ ਵਾਲੀ ਆਣੀ ਆ ਠੀਕ ਹੈ ਉਹ ਟਰਮ ਫੇਰ ਸਮਝਿਓ ਧਿਆਨ ਨਾਲ 2 ਬਾਈ ਟਾਈਮਸ ਦਾ ਰੂਟ ਆਫ ਇਨਰਸ਼ੀਆ ਫੈਕਟਰ ਓਵਰ ਸਪਰਿੰਗ ਫੈਕਟਰ ਇੱਕ ਵਰਡ ਪੁੱਛਦਾ ਉਹਦਾ ਆਨਸਰ ਦਿਓ ਫਿਰ ਉਸ ਤੋਂ ਬਾਅਦ ਕੰਟੀਨਿਊ ਕਰਦੇ ਜਦੋਂ ਤੁਹਾਡੇ ਕੋਲ ਐਸ ਸੱਚ ਅਸੀਂ ਲੀਨੀਅਰ ਡਿਸਪਲੇਸਮੈਂਟ ਲੈਨੇ ਆ ਰੋਟੇਸ਼ਨਲ ਮੋਸ਼ਨ ਚ ਉਹਦੇ ਕੋਰਸਪੋਂਡਿੰਗ ਕੀ ਵਰਡ ਯੂਜ਼ ਕਰਦੇ ਐਂਗੂਲਰ ਡਿਸਪਲੇਸਮੈਂਟ ਐਂਗੂਲਰ ਡਿਸਪਲੇਸਮੈਂਟ ਠੀਕ ਹੈ ਜੀ ਜੇ ਮੇਰੇ ਕੋਲ ਫੋਰਸ ਵਰਡ ਆਂਦਾ ਲੀਨੀਅਰ ਮੋਸ਼ਨ ਚ ਤੇ ਉਹਦੀ ਜਗ੍ਹਾ ਤੇ ਰੋਟੇਸ਼ਨ ਚ ਕੀ ਆਂਦਾ ਟੋਰਕ ਟੋਰਕ ਆਂਦਾ ਇਸੇ ਵੇ ਨਾ ਜੇ ਮੇਰੇ ਕੋਲ ਐਸ ਸੱਚ ਇਨਰਸ਼ੀਆ ਫੈਕਟਰ ਲੀਨੀਅਰ ਮੋਸ਼ਨ ਚ ਮਾਸ ਨਾਲ ਡਿਸਾਈਡ ਹੁੰਦਾ ਤੇ ਰੋਟੇਸ਼ਨਲ ਮੋਸ਼ਨ ਚ ਮਾਸ ਦੇ ਕੋਰਸਪੋਂਡਿੰਗ ਕੀ ਹੁੰਦਾ ਜੀ ਇਨਰਸ਼ੀਆ ਮੂਵਮੈਂਟ ਆਫ ਇਨਰਸ਼ੀਆ ਜੇ ਲੀਨੀਅਰ ਮੋਸ਼ਨ ਚ ਅਸੀਂ ਮਾਸ ਨੂੰ ਇਨਰਸ਼ੀਆ ਕਹਿ ਕੇ ਡਿਫਾਈਨ ਕਰਦੇ ਹਾਂ ਤੇ ਰੋਟੇਸ਼ਨਲ ਮੋਸ਼ਨ ਚ ਅਸੀਂ ਮਾਸ ਦੇ ਕੋਰਸਪੋਂਡਿੰਗ ਇਨਰਸ਼ੀਆ ਦੇ ਕੋਰਸਪੋਂਡਿੰਗ ਜਿਹੜਾ ਵਰਡ ਯੂਜ਼ ਕਰਦੇ ਉਹ ਮੂਵਮੈਂਟ ਆਫ ਇਨਰਸ਼ੀਆ ਹੁੰਦਾ ਬੇਟਾ ਯੈਸ ਸਰ ਪੁੱਤ ਆ ਜਿਹੜੇ ਬਾਕੀ ਸਾਰੇ ਗੂੰਗੇ ਬਣੇ ਬੈਠੇ ਨਾ ਇਸ ਚੀਜ਼ ਨੂੰ ਥੋੜਾ ਰਿਸਪੋਂਡ ਕਰ ਲਿਆ ਕਰੋ ਮੈਨੂੰ ਪਤਾ ਲੱਗ ਜਾਏ ਤੁਹਾਡੇ ਪੱਲੇ ਪੈ ਰਹੀ ਗੱਲ ਕਿ ਨਹੀਂ ਜਿੱਦਾਂ ਰੋਟੇਸ਼ਨਲ ਲੀਨੀਅਰ ਮੋਸ਼ਨ ਚ ਆਪਾਂ ਡਿਸਪਲੇਸਮੈਂਟ ਦੀ ਥਾਂ ਤੇ ਰੋਟੇਸ਼ਨ ਚ ਐਂਗੂਲਰ ਡਿਸਪਲੇਸਮੈਂਟ ਲੈਂਦੇ ਹਾਂ ਏਦਾਂ ਇੱਥੇ ਇਨਰਸ਼ੀਆ ਫੈਕਟਰ ਦੀ ਜਦੋਂ ਵੈਲਿਊ ਭਰਨੀ ਆ ਇਨਰਸ਼ੀਆ ਫੈਕਟਰ ਜੇ ਲੀਨੀਅਰ ਮੋਸ਼ਨ ਆ ਤੇ ਮਾਸ ਨਾਲ ਡਿਸਾਈਡ ਹੁੰਦਾ ਜੇ ਰੋਟੇਸ਼ਨਲ ਮੋਸ਼ਨ ਆ ਤੇ ਮਾਸ ਦੇ ਕੋਰਸਪੋਂਡਿੰਗ ਰੋਟੇਸ਼ਨ ਚ ਅਸੀਂ ਮੂਵਮੈਂਟ ਆਫ ਇਨਰਸ਼ੀਆ ਵਰਡ ਯੂਜ਼ ਕਰਦੇ ਆ ਕਿਆ ਗੱਲ ਸਮਝ ਲੱਗਦੀ ਪਈ ਯੈਸ ਸਰ ਹਾਂ ਜੀ ਸਰ ਤੇ ਜੇ ਇਨਰਸ਼ੀਆ ਫੈਕਟਰ ਲਿਖਣਾ ਉਹਨੂੰ ਆਈ ਨਾਲ ਲਿਖ ਦਿਓ ਜਿਹਨੂੰ ਮੂਵਮੈਂਟ ਆਫ ਇਨਰਸ਼ੀਆ ਕਹਾਂਗਾ ਸਪਰਿੰਗ ਫੈਕਟਰ ਮੇਰਾ ਕੇ ਨਾ ਆ ਜਾਓ ਹੁਣ ਅਗਲਾ ਵਰਡ ਮੂਵਮੈਂਟ ਆਫ ਇਨਰਸ਼ੀਆ ਦਾ ਜਨਰਲ ਫਾਰਮੂਲਾ ਅਸੀਂ ਆਈ ਦਾ ਫਾਰਮੂਲਾ ਜੇ ਸਫੀਅਰ ਲਈ ਬੋਲਣਾ ਹੋਵੇ 2/5 MR² ਆ ਰਿੰਗ ਲਈ ਬੋਲਣਾ ਹੋਵੇ ਤਾਂ ਮੇਰੇ ਕੋਲ ਜਿਹੜਾ MR² ਆ ਸਿਲੰਡਰ ਲਈ ਬੋਲਣਾ ਹੋਵੇ ਤਾਂ ਮੇਰੇ ਕੋਲ ਕੁਝ ਹੋਰ ਵੈਲਿਊ ਆ ਹਾਫ MR² ਆ ਇਹਦੇ ਡਿਫਰੈਂਟ ਸ਼ੇਪ ਵਾਸਤੇ ਡਿਫਰੈਂਟ ਡਿਫਰੈਂਟ ਆ ਪਰ ਇਹਨਾਂ ਸਾਰਿਆਂ ਦੇ ਵਿੱਚ 2/5 2/3 ਠੀਕ ਹੈ 1/2 ਇਹ ਨੰਬਰ ਅੱਗੇ ਜਿਹੜਾ ਲੱਗਦਾ ਪਿਆ ਇਹਨੂੰ ਛੱਡ ਕੇ ਜੇ ਜਨਰਲ ਫਾਰਮੂਲਾ ਬੋਲੀਏ ਤੇ ਮੂਵਮੈਂਟ ਆਫ ਇਨਰਸ਼ੀਆ ਦਾ ਜਨਰਲ ਫਾਰਮੂਲਾ m(r)² ਹੁੰਦਾ ਜੀ ਯੈਸ ਸਰ ਹੁਣ ਆਪਣੀ ਫਿਗਰ ਚ ਆ ਜਾਓ ਆਪਣੀ ਫਿਗਰ ਚ ਆ ਜਾਓ ਆਪਾਂ ਇੱਥੇ ਜਿਹੜਾ ਮੂਵਮੈਂਟ ਆਫ ਇਨਰਸ਼ੀਆ ਲੈਣ ਲੱਗੇ ਆਪਾਂ ਇੱਕ ਵਰਡ ਸ਼ੁਰੂ ਚ ਬੋਲਿਆ ਕਿ ਜਿਹੜਾ ਸਾਡਾ ਬੌਬ ਗਿਵਨ ਆ ਪੈਂਡਲਮ ਦੇ ਨਾਲ ਅਟੈਚ ਕੀਤਾ ਇਹ ਬੌਬ ਮੇਰੇ ਕੋਲ ਪੁਆਇੰਟ ਸਾਈਜ਼ ਆ ਮਤਲਬ ਇਸ ਬੌਬ ਦਾ ਸਾਈਜ਼ ਅਸੀਂ ਕਿਤੇ ਡਿਫਾਈਨ ਨਹੀਂ ਕਰਦੇ ਪਏ ਇਹਦਾ ਮਤਲਬ ਇਹ m ਮਾਸ ਜਿਹੜਾ ਬੌਬ ਦਾ ਵਾ ਇਹ ਅਸੀਂ ਮੰਨਦੇ ਪੁਆਇੰਟ ਮਾਸ ਇਹਦੇ ਸੈਂਟਰ ਤੇ ਸਸਪੈਂਡਡ ਆ ਠੀਕ ਹੈ ਇਹ ਪੁਆਇੰਟ ਮਾਸ m ਬਣਿਆ ਤੇ ਇਹਦੀ ਐਸ ਸੱਚ ਜਿਹੜੀ ਲੈਂਥ ਗਿਵਨ ਆ ਮੇਰੇ ਕੋਲ ਉਹ l ਗਿਵਨ ਆ ਇਹਦਾ ਮਤਲਬ ਇਸ ਮੂਵਮੈਂਟ ਤੇ m ਮਾਸ ਹੋ ਗਿਆ ਠੀਕ ਹੈ ਇੰਟੂ l² ਲੈ ਲਵਾਂ ਤੇ m(l² ਮੇਰੇ ਕੋਲ ਮੂਵਮੈਂਟ ਆਫ ਇਨਰਸ਼ੀਆ ਆਫ ਦਾ ਪੈਂਡੂਲਮ ਬੌਬ ਆ ਜਾਊਗਾ ਯੈਸ ਸਰ ਇਨਰਸ਼ੀਆ ਫੈਕਟਰ ਵਾਸਤੇ ਆਪਾਂ ਕੰਡੀਸ਼ਨ ਲਈਏ
ਤੇ ਉਹਦੇ ਲਈ ਲਿਖ ਰਿਹਾ ਹੇਅਰ ਆਈ ਇਕੁਅਲ ਟੂ ਐਮ ਐਲ ਸਕੁਅਰ। ਆ ਆਈ ਦੀ ਵੈਲਿਊ ਆ ਗਈ, ਆ ਕੇ ਦੀ ਆ ਗਈ, ਦੋਨੋਂ ਸਬਸਟੀਟਿਊਟ ਕਰ ਲਓ ਤੇ ਟਾਈਮ ਪੀਰੀਅਡ ਦਾ ਜਨਰਲ ਫਾਰਮੂਲਾ ਬਣਾਓ ਤੇ ਦੇਅਰਫੋਰ ਟਾਈਮ ਪੀਰੀਅਡ ਦਾ ਫਾਰਮੂਲਾ 2 ਪਾਈ ਇਨਟੂ ਰੂਟ ਆਫ ਐਮ ਐਲ ਸਕੁਅਰ ਓਵਰ ਐਮ ਜੀ ਇਨਟੂ ਐਲ। ਐਮ ਤੇ ਇੱਕ ਐਲ ਕੈਂਸਲ ਹੋ ਜਾਣਾ ਤੇ ਆਪਣੇ ਕੋਲ ਟਾਈਮ ਪੀਰੀਅਡ ਦਾ ਜਨਰਲ ਫਾਰਮੂਲਾ 2 ਪਾਈ ਇਨਟੂ ਰੂਟ ਆਫ ਐਲ ਬਾਈ ਜੀ। ਆ ਮੇਰੇ ਕੋਲ ਟਾਈਮ ਪੀਰੀਅਡ ਦਾ ਜਨਰਲ ਫਾਰਮੂਲਾ ਆ ਜਾਏਗਾ। ਕਿਆ ਇੰਨਾ ਫਾਰਮੂਲਾ ਕਲੀਅਰ ਆ? Yes, sir. Yes, sir. ਇੱਕ ਵਾਰੀ ਮੈਂ ਫਸਟ ਸਟੈਪ ਤੋਂ ਤੁਹਾਨੂੰ ਦੁਬਾਰਾ ਸ਼ੋ ਆਫ ਕਰ ਰਿਹਾ। ਦੇਖੋ ਫਿਗਰ ਵਾਈਜ਼ ਮੈਥਮੈਟਿਕਲੀ ਕਿਸੇ ਸਟੈਪ ਦਾ ਜੇ ਕੋਈ ਡਾਊਟ ਹੈਗਾ ਤਾਂ ਇੱਕ ਵਾਰੀ ਪਹਿਲਾਂ ਜ਼ਰੂਰ ਬੋਲੋ ਬੇਟਾ, ਫਿਰ ਅੱਗੇ ਆਪਾਂ ਕੰਟੀਨਿਊ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਡਿਫਾਈਨ ਕਰ ਦਿੱਤਾ ਕਿ ਵੀ ਜਿਹੜਾ ਪੈਂਡਲਮ ਦਾ ਬੌਬ ਹੋਏਗਾ, ਠੀਕ ਹੈ, ਉੱਤੇ ਆਪਣੇ ਕੋਲ ਐਸ ਸੱਚ ਕਿਹੜੀ ਕਿਹੜੀ ਫੋਰਸਿਸ ਆ, ਇੱਕ ਵੇਟ ਆ ਗਿਆ, ਇੱਕ ਮੇਰੇ ਕੋਲ ਟੈਨਸ਼ਨ ਇਨ ਦਾ ਸਟਰਿੰਗ ਆ ਗਈ। ਉਹਦੇ ਬਿਹਾਫ ਦੇ ਉੱਤੇ ਆਪਾਂ ਇਹ ਕੀਤਾ ਕਿ ਵੀ ਵੇਟ ਦੀ ਰੈਜ਼ੋਲੂਸ਼ਨ ਕਰਕੇ ਦੋ ਕੰਪੋਨੈਂਟ ਬਣਾ ਲਏ, ਇੱਕ ਐਮ ਜੀ ਕੋਸ ਜਿਹੜਾ ਟੈਨਸ਼ਨ ਹੈ ਬੈਲੈਂਸ ਹੋ ਗਿਆ, ਤੇ ਦੂਜਾ ਕੰਪੋਨੈਂਟ ਐਮ ਜੀ ਸਾਈਨ ਥੀਟਾ ਉਹ ਟਵਰਡਸ ਦਾ ਮੇਨ ਪੋਜੀਸ਼ਨ ਲੱਗਿਆ। ਤੇ ਜਿਹੜੀ ਫੋਰਸ ਟਵਰਡਸ ਦਾ ਮੇਨ ਪੋਜੀਸ਼ਨ ਲੱਗਦੀ ਆ ਉਹ ਅਸੀਂ ਡਿਫਾਈਨ ਕਰ ਦਿੰਦੇ ਰਿਸਟੋਰਿੰਗ ਫੋਰਸ ਬਣ ਜਾਂਦੀ। ਤੇ ਇਸ ਵੇਲੇ ਕਿਉਂਕਿ ਐਂਗੂਲਰ ਮੋਸ਼ਨ ਲਿੱਤੀ ਆ, ਇਸ ਲਈ ਅਸੀਂ ਕਿਹਾ ਜੀ ਉਹ ਰਿਸਟੋਰਿੰਗ ਟੋਰਕ ਬਣਾਉਂਦੀ। ਸੋ ਆਪਾਂ ਸਭ ਤੋਂ ਪਹਿਲਾਂ ਰਿਸਟੋਰਿੰਗ ਟੋਰਕ ਦੀ ਵੈਲਿਊ ਡਿਫਾਈਨ ਕਰ ਲਈ। ਰਿਸਟੋਰਿੰਗ ਟੋਰਕ ਦੇ ਵਿੱਚ ਅਸੀਂ ਅਸੰਪਸ਼ਨ ਇਹ ਲਗਾਈ ਕਿ ਵੀ ਬਾਡੀ ਓਸੀਲੇਟ ਜਦੋਂ ਕਰੇਗੀ ਉਹ ਸਮਾਲ ਐਂਗਲ ਤੇ ਓਸੀਲੇਟ ਕਰਦੀ ਆ। ਇੱਕ ਲਾਈਨ ਹੋਰ ਹੁਣੀ ਐਡ ਕਰ ਰਿਹਾ, ਜਿਹੜਾ ਟਾਈਮ ਪੀਰੀਅਡ ਦਾ ਫਾਰਮੂਲਾ ਤੁਸੀਂ ਡਰਾਈਵ ਕੀਤਾ ਵਾ, ਇਟ ਇਜ਼ ਐਪਲੀਕੇਬਲ ਓਨਲੀ ਫਾਰ ਦਾ ਸਮਾਲ ਐਂਗਲ ਆਫ ਕਹਿੰਦਾ ਜੀ ਸਾਈਨ ਥੀਟਾ। ਯਾਨੀ ਜੇ ਇਹਦੀ ਐਸ ਸੱਚ ਰੋਟੇਸ਼ਨਲ ਮੋਸ਼ਨ ਜਿਹੜੀ ਆ ਉਹ ਸਮਾਲ ਐਂਗਲ ਤੇ ਗਿਵਨ ਆ, ਅਪ ਟੂ 10 degree ਗਿਵਨ ਆ, ਤੇ ਟਾਈਮ ਪੀਰੀਅਡ ਦਾ ਫਾਰਮੂਲਾ ਇਹੀ ਆ ਜਿਹੜਾ ਯੂਜ਼ ਕਰਦੇ ਪਏ। ਔਰ ਇਹਦੇ ਅੰਦਰ ਦੂਜੀ ਕੰਡੀਸ਼ਨ, ਪੈਂਡਲਮ ਦੀ ਲੈਂਥ ਜਿਹੜੀ ਆ ਆਪਾਂ ਕੰਸਿਡਰ ਕਰਦੇ ਪਏ, ਹਨਾ, ਦੈਟ ਸ਼ੁਡ ਬੀ ਕੁਆਈਟ ਲੈਸਰ ਦੈਨ ਰੇਡੀਅਸ ਆਫ ਅਰਥ। ਇਹ ਅਗਲੇ ਕੇਸਿਸ ਬਣਨੇ ਆ, ਠੀਕ ਹੈ, ਜਿੱਥੇ ਮੈਂ ਗੱਲ ਜੋੜਦਾ ਪਿਆ ਕਿ ਵੀ ਪੈਂਡਲਮ ਦੀ ਲੈਂਥ ਜਿਹੜੀ ਆ ਦੈਟ ਸ਼ੁਡ ਬੀ ਟੇਕਨ ਐਜ਼ ਵੈਰੀ ਮੱਚ ਸਮਾਲਰ ਦੈਨ ਰੇਡੀਅਸ ਆਫ ਅਰਥ, ਠੀਕ ਹੈ। ਤੇ ਦੂਜਾ ਆਪਾਂ ਉਹਦੇ ਅੰਦਰ ਅਸੰਪਸ਼ਨ ਇਹ ਲਿੱਤੀ ਆ ਕਿ ਐਂਗੂਲਰ ਐਸ ਐਚ ਐਮ ਸਮਾਲ ਐਂਗਲ ਵਾਸਤੇ ਆ ਬੇਟਾ। ਜੇ ਲਾਰਜ ਐਂਗਲ ਹੋਇਆ ਤੇ ਇੱਥੇ ਸਾਈਨ ਥੀਟਾ ਨੂੰ ਜਿਹੜਾ ਆਪਾਂ ਐਸ ਐਚ ਥੀਟਾ ਸਬਸਟੀਟਿਊਟ ਕਰ ਦਿੱਤਾ, ਠੀਕ ਹੈ, ਫਿਰ ਸਾਈਨ ਥੀਟਾ ਥੀਟਾ ਨਹੀਂ ਹੁੰਦਾ ਪੁੱਤ, ਸਾਈਨ ਥੀਟਾ ਦੀ ਟ੍ਰਿਗਨੋਮੈਟਰੀ ਦੇ ਵਿੱਚ ਤੁਸੀਂ ਇਹਦੀ ਐਸ ਐਚ ਐਕਸਪੈਂਸ਼ਨ ਸੀਰੀਜ਼ ਪੜ੍ਹਦੇ ਹੋ, ਲੋੜ ਨਹੀਂ ਪੈਣੀ, ਇਸ ਲਈ ਉਹਦੀ ਗੱਲ ਜੋੜਾਂਗਾ ਨਹੀਂ ਵਿੱਚ। ਅਦਰਵਾਈਜ਼ ਇੱਥੇ ਥੀਟਾ ਮਾਈਨਸ ਥੀਟਾ ਪਾਵਰ 3/3, ਠੀਕ ਹੈ, ਮਾਈਨਸ ਥੀਟਾ ਪਾਵਰ 5/5, ਇਸ ਵੇ ਨਾ ਇਹ ਸੀਰੀਜ਼ ਅੱਗੇ ਐਕਸਟੈਂਡ ਹੁੰਦੀ ਆ। ਪਰ ਉਸ ਸੀਰੀਜ਼ ਦੇ ਵਿੱਚੋਂ ਅਸੀਂ ਸਾਈਨ ਥੀਟਾ ਇਕੁਅਲ ਟੂ ਕੱਲਾ ਥੀਟਾ ਉਦੋਂ ਰੱਖ ਸਕਦੇ ਹਾਂ ਜੇ ਐਂਗਲ ਮੇਰਾ ਸਮਾਲ ਆ। ਜੇ ਐਂਗਲ ਸਮਾਲ ਨਹੀਂ ਤੇ ਫਿਰ ਇਹ ਫਾਰਮੂਲਾ ਜਿਹੜਾ ਡਰਾਈਵ ਕੀਤਾ ਇਹ ਐਸ ਸੱਚ ਨਹੀਂ ਆਏਗਾ, ਫਿਰ ਇਹ ਹਾਇਰ ਕਲਾਸ ਚ ਅਸੀਂ ਕਰਾਉਂਦੇ, ਫਿਰ ਟਾਈਮ ਪੀਰੀਅਡ ਦਾ ਫਾਰਮੂਲੇ ਚ ਮੋਡੀਫਿਕੇਸ਼ਨ ਕੀ ਹੋਣੀ ਆ। ਆਪਣੀ ਕਲਾਸ ਦੇ ਲੈਵਲ ਤੇ ਆਪਣੀ ਅਸੰਪਸ਼ਨ ਇਹ ਲੱਗਦੀ ਪਈ ਆ ਸਮਾਲ ਐਂਗਲ ਗਿਵਨ ਆ, ਇਸ ਲਈ ਸਾਈਨ ਥੀਟਾ ਅਪਰੋਕਸੀਮੇਟਲੀ ਥੀਟਾ ਦੇ ਇਕੁਅਲ ਆ। ਕਿਆ ਇੰਨੀ ਗੱਲ ਕਲੀਅਰ? ਆਪਣੇ ਕੋਲ ਸਪਰਿੰਗ ਕਾਂਸਟੈਂਟ ਦੀ ਵੈਲਿਊ ਜਿਹੜੀ ਆ ਉਹ ਕੈਲਕੂਲੇਟ ਹੋ ਗਈ, ਕੇ ਆ ਗਿਆ। ਦੂਜੀ ਗਲਤੀ ਜਦੋਂ ਇਹਦੇ ਵਿੱਚ ਹੋਣੀ ਆ ਉਹ ਹੋਣੀ ਇਨਰਸ਼ੀਆ ਫੈਕਟਰ। ਨੋਰਮਲ ਆਪਣੇ ਕੋਲ ਜਿੰਨੇ ਵੀ ਟੋਪਿਕ ਆ ਉਹਨਾਂ ਸਾਰਿਆਂ ਦੇ ਅੰਦਰ ਲੀਨੀਅਰ ਐਸ ਐਚ ਐਮ ਆ, ਤੇ ਲੀਨੀਅਰ ਐਸ ਐਚ ਐਮ ਦੇ ਅੰਦਰ ਇਨਰਸ਼ੀਆ ਫੈਕਟਰ ਹਮੇਸ਼ਾ ਮਾਸ ਨਾਲ ਡਿਸਾਈਡ ਹੋਣਾ ਵਾ, ਪਰ ਇਹਦੇ ਅੰਦਰ ਕਿਉਂਕਿ ਰੋਟੇਸ਼ਨ ਲੈ ਕੇ ਚੱਲੇ ਹੋ ਇਸ ਲਈ ਇਨਰਸ਼ੀਆ ਫੈਕਟਰ ਮੂਵਮੈਂਟ ਆਫ ਇਨਰਸ਼ੀਆ ਨਾਲ ਡਿਸਾਈਡ ਹੋਣਾ ਸੀ। ਇਸ ਲਈ ਆਈ ਦੀ ਵੈਲਿਊ ਮੈਂ ਐਮ ਇੱਥੇ ਇਨਰਸ਼ੀਆ ਫੈਕਟਰ ਐਮ ਭਰ ਲਿਆ, ਮੇਰੇ ਇੱਥੇ ਫਾਰਮੂਲਾ ਡਰਾਈਵ ਨਹੀਂ ਹੋਣਾ। ਇਸ ਲਈ ਇੱਥੇ ਇਨਰਸ਼ੀਆ ਫੈਕਟਰ ਜਿਹੜਾ ਵਾ ਉਹ ਮੂਵਮੈਂਟ ਆਫ ਇਨਰਸ਼ੀਆ ਤੋਂ ਬਣਿਆ, ਉਹ ਸਬਸਟੀਟਿਊਟ ਕਰ ਦਿਓ, ਕੇ ਦੀ ਵੈਲਿਊ ਸਬਸਟੀਟਿਊਟ ਕਰ ਦਿਓ, ਤੇ ਆਪਣੇ ਕੋਲ ਟਾਈਮ ਪੀਰੀਅਡ ਦਾ ਜਨਰਲ ਫਾਰਮੂਲਾ 2π ਇਨਟੂ ਰੂਟ ਆਫ ਐਲ ਬਾਈ ਜੀ ਆ ਜਾਊਗਾ ਸਿੰਪਲ ਪੈਂਡਲਮ ਵਾਸਤੇ। ਕਿਆ ਫਾਰਮੂਲਾ ਕਲੀਅਰ ਆ? ਕਿੱਦਾਂ ਡਰਾਈਵ ਹੋਇਆ? ਯੈਸ ਸਰ। ਯੈਸ ਸਰ। ਚਲ ਹੁਣ ਇਸੇ ਤੋਂ ਅੱਗੇ ਇਹਦੇ ਆਪਾਂ ਅੱਗੇ ਜਿਹੜੇ ਡਿਫਰੈਂਟ ਕੇਸਿਸ ਬਣਨੇ ਆ, ਠੀਕ ਹੈ ਜੀ, ਇਹਦੇ ਸਪੈਸ਼ਲ ਕੇਸਿਸ ਦੇ ਵਿੱਚ 5 ਤੋਂ 6 ਕੇਸ ਆ ਔਰ ਸਾਰੇ ਇੰਪੋਰਟੈਂਟ ਆ ਬੇਟਾ, ਠੀਕ ਹੈ। ਇੱਕ ਉਹਨਾਂ ਵਿੱਚੋਂ ਪਹਿਲਾ ਕੇਸ ਜਿਹੜਾ ਵਾ ਇਹ ਡਾਇਰੈਕਟ ਡਰਾਈਵ ਕਰਦੇ ਪਏ, ਮਤਲਬ ਡਾਇਰੈਕਟ ਯੂਜ਼ ਕਰਦੇ ਪਏ, ਇਹਦੀ ਡੈਰੀਵੇਸ਼ਨ ਆਪਣੇ ਨਹੀਂ ਆਉਣੀ, ਠੀਕ ਹੈ, ਇਹ ਹਾਇਰ ਕਲਾਸ 'ਚ ਆਉਂਦੀ ਆ। ਉਹ 'ਚ ਉਹਨੇ ਪਹਿਲਾ ਕੇਸ ਇਹਦੇ ਵਿੱਚ ਜਿਹੜਾ ਬਣਾਉਣਾ
इतने अपने को ऐसा जो स्पेशल केसेस आ जाने हैं स्पेशल केसेस के अंदर फर्स्ट केस ये अपने को जब अपन टाइम पीरियड दे इस फॉर्मूले से चलिए टाइम पीरियड बेटा ऐसा जे किते एल ते डिपेंडेंट है पेंडुलम दी लेंथ जितनी लॉन्गर हुंदी जाएगी है ना उतना ही उधर टाइम पीरियड वधदा जाएगा दूजा कहना जी टाइम पीरियड का फॉर्मूला मास ऑफ बॉब तो इंडिपेंडेंट है मतलब कितने भी हैवी या लाइट वेट बॉब आ जाए दोनों दे ऑसिलेट करन दा टाइम पीरियड सेम आ वो मास ऑफ बॉब ते डिपेंडेंट है नहीं गा तीजा कहना जी ये डिपेंड करता वेयर द एक्सपेरिमेंट इज टू बी परफॉर्म कि भी तुसी एसएच जिहड़ा पेंडुलम दी ऑसिलेशन अर्थ दे सेंटर ते जाके देखदे पए हो अर्थ दी सरफेस ते देखदे पए हो कि माउंट एवरेस्ट ते देखदे पए मतलब ये होया कि भी आपां ये पढ़िया सीगा कि जी दी वैल्यू इक्वेटर ते हो रहा पोल ते हो रहा डेप्थ ते हो रहा हाइट ते हो रहा इहदा मतलब जी दी वैल्यू जिहड़ी चेंज जिहड़ी आ ठीक है वह भी टाइम पीरियड नूं चेंज कर दी सेकेंड पेंडुलम की लेंथ जिहड़ी आ है ना वह टाइम पीरियड नूं चेंज कर दी इस रिलेशन के अकॉर्डिंगली ये देखता कि जे पेंडुलम की लेंथ मेरी इनफाइनाइट हो जाए ठीक है और ये आइडियल असी कंडीशन लैके चलनी है जे पेंडुलम की लेंथ इनफाइनाइट हो जाए क्या फिर टाइम पीरियड भी इनफाइनाइट हो जाएगा तो उहदे लई असी अजम्पशन ये लगाने पे कि आ रिलेशन एप्लीकेबल होएगा टाइम पीरियड ऑफ सिंपल पेंडुलम का प्रोवाइडेड लेंथ ऑफ द पेंडुलम इज वेरी मच स्मॉलर दैन रेडियस ऑफ अर्थ मतलब इन असं अर्थ के रेडियस के नाल कंपेयर कराने तो जे पेंडुलम की लेंथ असी कंसिडर करिए मोर दैन रेडियस ऑफ अर्थ वा फिर उस इंस्टेंट से टाइम पीरियड का फॉर्मूला आ नहीं रह जाएगा वो एक मॉडिफाइड फॉर्म उन्हें दी आ ਕਿਹੜੀ ਆ ਜਾਏਗੀ ਉਹ ਚ ਉਹਨੇ ਕੰਡੀਸ਼ਨ ਪਹਿਲੀ ਆਪਾਂ ਨੂੰ ਦਿੱਤੀ ਇਫ ਐਲ ਇਜ਼ ਗ੍ਰੇਟਰ ਦੈਨ ਔਰ ਇਕੁਅਲ ਟੂ ਰੇਡੀਅਸ ਆਫ ਅਰਥ ਜੇ ਪੈਂਡੂਲਮ ਦੀ ਲੈਂਥ ਮੇਰੇ ਕੋਲ ਜਿਹੜੀ ਆ ਉਹ ਐਸ ਸੱਚ ਕਹਿੰਦਾ ਜੀ ਰੇਡੀਅਸ ਆਫ ਅਰਥ ਤੋਂ ਲਾਰਜਰ ਹੋ ਜਾਏ ਉਸ ਕੇਸ ਦੇ ਅੰਦਰ ਦੈਨ ਇਫੈਕਟਿਵ ਲੈਂਥ ਇਜ਼ ਗਿਵਨ ਬਾਈ ਆ ਰਿਲੇਸ਼ਨ ਜਿਹੜਾ ਯੂਜ਼ ਕਰਨ ਲੱਗਿਆ ਇਹ ਡਾਇਰੈਕਟ ਆਪਣੇ ਕੋਲ ਗਿਵਨ ਆ ਇਹ ਵਿਦਆਊਟ ਪ੍ਰੂਫ ਆਪਣੇ ਕੋਲ ਗਿਵਨ ਆ ਅਦਰਵਾਈਜ਼ ਹਾਇਰ ਕਲਾਸਿਸ ਅਸੀਂ ਇਹਦੀ ਡੈਰੀਵੇਸ਼ਨ ਜ਼ਰੂਰ ਕਰਾਨੇ ਆ ਠੀਕ ਹੈ ਇਸ ਗਿਵਨ ਬਾਈ 1 ਬਾਈ ਐਲ ਡੈਸ਼ ਇਕੁਅਲ ਟੂ 1 ਬਾਈ ਐਲ ਪਲੱਸ 1 ਬਾਈ ਆਰ ਈ ਤੁਹਾਡੀ ਜਿਹੜੀ ਟੋਟਲ ਪੈਂਡੂਲਮ ਦੀ ਲੈਂਥ ਰੋਲ ਪਲੇ ਕਰੇਗੀ ਠੀਕ ਹੈ ਜੀ ਉਹ ਪੈਂਡੂਲਮ ਦੀ ਗਿਵਨ ਲੈਂਥ ਤੇ ਰੇਡੀਅਸ ਆਫ ਅਰਥ ਦੇ ਕਹਿੰਦਾ ਜੀ ਐਸ ਐਚ ਵੈਲਿਊਜ਼ ਦੋਨਾਂ ਨਾਲ ਬਣਦੀ ਆ ਹੁਣ ਆਪ ਉੱਥੇ ਡਾਇਰੈਕਟ ਰਿਲੇਸ਼ਨ ਯਾਦ ਰੱਖਣਾ ਪੈਣਾ ਇੱਕ ਆ ਸਟੈਪ ਜਿਹੜਾ ਹੈਗਾ ਕਿਉਂਕਿ ਇਹ ਡਿਰਾਈਵ ਨਹੀਂ ਹੋਇਆ ਆਪਣੇ ਕੋਲ ਕਿਤੇ ਆਪਾਂ ਇਹਨੂੰ ਡਾਇਰੈਕਟ ਯੂਜ਼ ਕਰਦੇ ਪਏ ਹੁਣ ਇਹਦੇ ਅਕੋਰਡਿੰਗਲੀ ਜੇ ਆਪਾਂ ਐਲ ਡੈਸ਼ ਦੀ ਵੈਲਿਊ ਕੈਲਕੂਲੇਟ ਕਰ ਲਈਏ ਤੇ ਆਪਣੇ ਕੋਲ ਆ ਜਾਏਗਾ 1 ਬਾਈ ਐਲ ਡੈਸ਼ ਇਕੁਅਲ ਟੂ ਐਲ ਆਰ ਈ ਉੱਪਰ ਆ ਜਾਏਗਾ ਆਰ ਈ ਪਲੱਸ ਐਲ ਤੇ ਥੇਅਰਫੋਰ ਐਲ ਡੈਸ਼ ਦੀ ਵੈਲਿਊ ਐਲ ਆਰ ਈ ਓਵਰ ਆਰ ਈ ਪਲੱਸ ਐਲ ਕਿਆ ਇੰਨਾ ਕਲੀਅਰ ਆ ਜੀ Yes, sir. ਤੇ ਇਹਨੂੰ ਫਾਰਮੂਲੇ ਦੇ ਵਿੱਚ ਯੂਜ਼ ਕਰੋ ਥੇਅਰਫੋਰ ਟਾਈਮ ਪੀਰੀਅਡ ਦਾ ਫਾਰਮੂਲਾ 2 ਪਾਈ ਇਨਟੂ ਰੂਟ ਆਫ ਐਲ ਡੈਸ਼ ਬਾਈ ਜੀ ਤੇ ਐਲ ਡੈਸ਼ ਦੀ ਥਾਂ ਤੇ ਆਪਣੀ ਜਿਹੜੀ ਨਵੀਂ ਬਣੀ ਲੈਂਥ ਆ ਉਹ ਯੂਜ਼ ਕਰ ਜਾਓ ਤੇ ਆਪਣੇ ਕੋਲ ਫਾਰਮੂਲਾ ਬਣ ਗਿਆ 2 ਪਾਈ ਇਨਟੂ ਰੂਟ ਆਫ ਐਲ ਆਰ ਈ ਓਵਰ ਕਹਿੰਦਾ ਜੀ ਆਰ ਈ ਪਲੱਸ ਐਲ ਠੀਕ ਹੈ ਸੌਰੀ ਇਨਾ ਕਲੀਅਰ ਆ ਯੈਸ ਸਰ ਯੈਸ ਸਰ ਨੈਕਸਟ ਸਟੈਪ ਦੇ ਅੰਦਰ ਇਹਨੂੰ ਐਸ ਸੱਚ ਜਿਹੜਾ ਐਲ ਵਾ ਇਹਨੂੰ ਡਿਨੋਮੀਨੇਟਰ ਚ ਐਡਜਸਟ ਕਰ ਲਓ ਤੇ ਆਪਣੇ ਕੋਲ ਟਾਈਮ ਪੀਰੀਅਡ ਦਾ ਫਾਰਮੂਲਾ ਜਿਹੜਾ ਇਸ ਵੇਲੇ ਡਿਫਾਈਨ ਕਰ ਰਿਹਾ 2 ਪਾਈ ਇਨਟੂ ਆਰ ਈ ਓਵਰ ਆਰ ਈ ਪਲੱਸ ਐਲ ਬਾਈ ਐਲ ਇਸ ਵੇਲੇ ਉਹਨੂੰ ਐਲ ਨੂੰ ਇੱਥੇ ਐਡਜਸਟ ਕਰ ਲਓ ਉੱਪਰੋਂ ਆ ਕੇ ਨੀਚੇ ਐਲ ਇਸ ਵੇਲੇ ਐਡਜਸਟ ਹੋ ਸਕਦਾ ਔਰ ਐਲ ਦੋਨਾਂ ਟਰਮ ਦੇ ਨੀਚੇ ਲਾ ਲਓ ਤੇ ਆਪਣੇ ਕੋਲ ਟਰਮ ਬਣ ਗਈ 2 ਪਾਈ ਇਨਟੂ ਰੂਟ ਆਫ R E over 1 R E by L plus 1 ਇਨਾ ਜੂ ਜੀ ਓਏ G ਰਹਿ ਗਿਆ ਆਪਣਾ ਨਾ ਇਤੇ ਟਰਮ G ਰਹਿ ਗਈ ਆਪਣੇ ਕੋਲ ਆ ਨਾਲ ਰਹੇਗਾ ਇਨਟੂ G ਇਨਾ ਕਲੀਅਰ ਆ ਯੈਸ ਸਰ ਯੈਸ ਸਰ ਇਟਸ ਦੈਟ ਸਰ ਚਲ ਹੁਣ ਪੁੱਤ ਇਹਦੇ ਅੰਦਰ ਅੱਗੇ ਉਹ ਦੋ ਸਬ ਕੇਸ ਬਣਨੇ ਆ ਆਪਾਂ ਇੱਥੇ ਕੇਸ ਦਿੱਤਾ ਕਿ ਵੀ ਲੈਂਥ ਗ੍ਰੇਟਰ ਦੈਨ ਰੇਡੀਅਸ ਆਫ ਅਰਥ ਤਾਂ ਕਹਿੰਦਾ ਜੀ ਇਕੁਅਲ ਟੂ ਉਹਦੇ ਵਿੱਚ ਉਹਨੇ ਦੋ ਸਬ ਕੇਸ ਬਣਾ ਦਿੱਤੇ ਇੱਕ ਸਬ ਕੇਸ ਇਹ ਬਣਾ ਲਿਆ ਇਹਦੇ ਅੰਦਰ ਇਫ ਲੈਂਥ ਆਫ ਪੈਂਡੂਲਮ ਐਕਸਟੈਂਡ ਅਪ ਟੂ ਇਨਫਿਨਿਟੀ
जे पेंडुलम दी लेंथ मेरे कोल जिहड़ी आ ओह इनफिनिटी तक एक्सटेंड हो जाए ठीक है ते उस केस दे अंदर जे एल इनफिनिटी तक एक्सटेंड हुंदा होवे एल मेरे कोल इनफिनिटी तक एक्सटेंड हुंदा होवे ते समथिंग बाय इनफिनिटी जीरो हो जांदा यस सर यस सर मतलब जे लेंथ इनफिनिटी ते एक्सटेंडेड होएगी ते आ आर ई बाय इनफिनिटी जीरो हो जाना ते अपना फार्मूला 2 पाई इनटू रूट ऑफ आर ई ओवर जी इनटू 1 यानी जे मैं आ कंडीशन लगावा ते अपने को इस केस दे अंदर टाइम पीरियड दा फार्मूला 2 पाई इनटू रूट ऑफ आर ई बाय जी इनटू 1 प्लस आर ई बाय इनफिनिटी इदे अकॉर्डिंगली चलिए आ टर्म मेरी जीरो हो जाएगी ते देयरफॉर टाइम पीरियड दा फार्मूला 2 पाई इनटू रूट ऑफ आर ई बाय जी आ जाएगा क्या आ क्लियर आ यस सर और जे थोनू याद होवे ते अपा ऐसा च ग्रेविटेशन च जदों ऑर्बिटल वेलोसिटी वाला टॉपिक कीता सीगा उच टाइम पीरियड ऑफ सैटेलाइट व्हिच इज ऑर्बिटिंग वेरी मच क्लोजर टू अर्थ ओ अजम्पशन जदों लगाने आ सेम एही फार्मूला उथे आया सी सैटेलाइट का टाइम पीरियड कैलकुलेट किया अप्रोक्सीमेटली 90 मिनट आंदा 84.6 मिनट एग्जैक्ट आ अदरवाइज असीं कहिंदे जी वैल्यू 90 मिनट के आसपास आंदी आ क्या इना क्लीयर आ यस सर सो जे इहदे विच रेडियस ऑफ अर्थ की वैल्यू एक्सेलरेशन ड्यू टू ग्रेविटी की वैल्यू पुट आउट कर लो तो इहदे अंदर टाइम पीरियड की वैल्यू 84.6 मिनट आ ਇਹਦਾ ਮਤਲਬ ਜਿਹੜਾ ਪੈਂਡੂਲਮ ਅਸੀਂ ਅਸਿਊਮ ਕਰਾਂਗੇ ਇਨਫਾਈਨਾਈਟ ਲੈਂਥ ਦਾ ਵਾ ਉਹਦਾ ਟਾਈਮ ਪੀਰੀਅਡ ਆਫ ਓਸਿਲੇਸ਼ਨ ਜਿਹੜਾ ਵਾ ਉਹ ਅਪਰੋਕਸੀਮੇਟਲੀ ਮੇਰੇ ਕੋਲ 90 ਮਿੰਟ ਦੇ ਆਸ-ਪਾਸ ਆ ਜਾਂਦਾ ਇਹ ਪਹਿਲਾ ਕੇਸ ਦੂਜਾ ਕੇਸ ਇਹ ਬਣਾ ਲਓ ਇਫ ਐਲ ਇਕੁਅਲ ਟੂ ਰੇਡੀਅਸ ਆਫ ਅਰਥ ਜੇ ਪੈਂਡੂਲਮ ਦੀ ਲੈਂਥ ਰੇਡੀਅਸ ਆਫ ਅਰਥ ਦੇ ਇਕੁਅਲ ਆ ਜਾਏ ਤੇ ਉਸ ਕੇਸ ਦੇ ਅੰਦਰ ਇਹੀ ਫਾਰਮੂਲੇ 'ਚ ਜਾਂ ਆਹ ਵਾਲੇ ਫਾਰਮੂਲੇ 'ਚ ਆਪਾਂ ਐਲ ਭਰੀਏ ਐਲ ਦੀ ਥਾਂ ਤੇ ਆਰ ਈ ਆ ਗਿਆ आर ई बाय आर ई वन बन गया वन प्लस वन टू आ गया इहदा मतलब जे एल आर ई दे बराबर आ ते फिर टाइम पीरियड दा फार्मूला 2 पाई इनटू आर ई ओवर जी इनटू आर ई बाय आर ई प्लस वन इना आ जाऊगा जी यस सर और यस सर अकॉर्डिंगली ਇਹਦੇ ਅਕੋਰਡਿੰਗਲੀ ਜੇ ਟਾਈਮ ਪੀਰੀਅਡ ਕੱਢੀਏ ਤੇ ਫਾਰਮੂਲਾ ਬਣ ਗਿਆ 2 ਪਾਈ ਇਨਟੂ ਰੂਟ ਆਫ ਆਰ ਬਾਈ ਕਹਿੰਦਾ ਜੀ 2 ਜੀ ਯਾਨੀ ਜਿੰਨਾ ਉੱਪਰ ਵੈਲਿਊ ਸੀ ਉਹਦਾ 1 ਬਾਈ ਰੂਟ 2 ਟਾਈਮ ਆਪਣੇ ਕੋਲ ਜਿਹੜੀ ਆ ਟਾਈਮ ਪੀਰੀਅਡ ਦੀ ਵੈਲਿਊ ਆ ਜੂ ਜਦੋਂ ਪੈਂਡੂਲਮ ਦੀ ਲੈਂਥ ਰੇਡੀਅਸ ਆਫ ਅਰਥ ਦੇ ਕੰਪੇਰੇਬਲ ਆ ਜਾਂਦੀ ਆ ਕਿਆ ਇਹ ਦੋਨੋਂ ਕੇਸਿਸ ਕਲੀਅਰ ਆ ਯੈਸ ਰੈਸੀਪ੍ਰੋਕਲ ਵੈਲਿਊ ਦੀ ਐਡੀਸ਼ਨ ਤੋਂ ਬਣਾ ਦਾਂਗੇ ਉਹ ਵੈਲਿਊ ਯੂਜ਼ ਕਰੋ ਮੇਰਾ ਫਾਈਨਲ ਫਾਰਮੂਲਾ ਕੁਝ ਇਸ ਵਿੱਚ ਬਣ ਗਿਆ ਇਹਦੇ ਅੰਦਰ ਦੋ ਅਸੰਪਸ਼ਨ ਲਗਾਤੀਆਂ ਕਿ ਜੇ ਪੈਂਡੂਲਮ ਦੀ ਲੈਂਥ ਇਨਫਾਈਨਾਈਟ ਤੇ ਜੇ ਪੈਂਡੂਲਮ ਦੀ ਲੈਂਥ ਰੇਡੀਅਸ ਆਫ ਅਰਥ ਦੇ ਕੰਪੇਰੇਬਲ ਆ ਤੇ ਦੋ ਸਬ ਕੇਸ ਇਹਦੇ ਅੰਦਰ ਬਣੇ ਆ ਕਿਆ ਇਹਨਾ ਕਲੀਅਰ ਆ ਜੀ ਯੈਸ ਸਰ ਨੈਕਸਟ ਇਹਦਾ ਕੇਸ ਜਿਹੜਾ ਆਪਣੇ ਕੋਲ ਬਣਨਾ ਉਹ ਚ ਅਸੀਂ ਇਹ ਲੈ ਲੈਣਾ ਕਿ ਜੇ ਪੈਂਡੂਲਮ ਦੇ ਬੌਬ ਨੂੰ ਤੁਸੀਂ ਹੀਟ ਕਰਦੇ ਹੋ ਜਾਂ ਮੈਟਲ ਵਾਇਰ ਨੂੰ ਆਪਾਂ ਹੀਟ ਕਰਦੇ ਆ ਸੈਕਿੰਡ ਕੇਸ ਆਪਾਂ ਇਹ ਬਣਾਉਣ ਲੱਗੇ ਕਿ ਜੇ ਮੈਟਲ ਵਾਇਰ ਨੂੰ ਅਸੀਂ ਹੀਟ ਕਰਦੇ ਆ ਤੇ ਆਪਾਂ ਨੂੰ ਇੱਕ ਪ੍ਰੋਪਰਟੀ ਪਤਾ ਕਿ ਮੈਟਲ ਵੈਨ ਹੀਟਡ ਇਟ ਆਲਵੇਸ ਟੂ ਬੀ ਐਕਸਪੈਂਡ ਤੇ ਜੇ ਮੈਟਲ ਵਾਇਰ ਮੈਂ ਹੀਟ ਕਰਾਂ ਔਰ ਮੈਟਲ ਵਾਇਰ ਮੇਰੀ ਐਕਸਪੈਂਡ ਕਰੇ ਤੇ ਇਹਦਾ ਮਤਲਬ ਇਹਦੀ ਇਫੈਕਟਿਵ ਲੈਂਥ ਜਿਹੜੀ ਹੋਏਗੀ ਮਤਲਬ ਪੈਂਡੂਲਮ ਦੇ ਬੌਬ ਦੇ ਸੈਂਟਰ ਤੋਂ ਲੈ ਕੇ ਰਿਜਿਡ ਸਪੋਰਟ ਤੱਕ ਦੀ ਜਿਹੜੀ ਟੋਟਲ ਲੈਂਥ ਆ ਇਹਨੂੰ ਇਫੈਕਟਿਵ ਲੈਂਥ ਕਹਿੰਦੇ ਹਨਾ ਇੱਥੋਂ ਲੈ ਕੇ ਇੱਥੇ ਤੱਕ ਮੇਰੇ ਕੋਲ ਪੈਂਡੂਲਮ ਦੀ ਲੈਂਥ ਆ ਜਾਂਦੀ ਬੇਟਾ ਜਿਹੜੀ ਐਸ ਐਚ ਸਟ੍ਰਿੰਗ ਦੀ ਲੈਂਥ ਆ ਉਸ ਤੋਂ ਨੀਚੇ ਮੇਰੇ ਕੋਲ ਬੌਬ ਦਾ ਰੇਡੀਅਸ ਆ ਜਾਂਦਾ ਇਹ ਮਿਲਾ ਕੇ ਟੋਟਲ ਪੈਂਡੂਲਮ ਦੀ ਲੈਂਥ ਬਣਦੀ ਹੈ ਜੇ ਮੈਂ ਮੈਟਲ ਵਾਇਰ ਨੂੰ ਹੀਟ ਕਰਾਂ ਤੇ ਹੀਟ ਕਰਨ ਤੇ ਇਹਦੀ ਐਸ ਐਚ ਲੈਂਥ ਅੱਗੇ ਨਾਲੋਂ ਐਕਸਪੈਂਡ ਕਰੂ ਯੈਸ ਐਕਸਪੈਂਡ ਕਰੂ ਅਸੀਂ 7th ਚੈਪਟਰ ਦੇ ਵਿੱਚ ਕੋਫੀਸ਼ੀਐਂਟ ਆਫ ਲੀਨੀਅਰ ਐਕਸਪੈਂਸ਼ਨ ਕੋਫੀਸ਼ੀਐਂਟ ਆਫ ਸੁਪਰਫੀਸ਼ੀਅਲ ਐਕਸਪੈਂਸ਼ਨ ਮੀਨ ਐਲਫਾ ਬੀਟਾ ਤੇ ਗਾਮਾ ਪੜ੍ਹੇ ਆ
ਇਸ ਵੇਲੇ ਮੈਟਲ ਵਾਇਰ ਜਦੋਂ ਹੀਟ ਕਰੇਗੀ ਅਸੀਂ ਕਹਿੰਦੇ ਜਿਹਦੀ ਲੈਂਥ ਦੀ ਚੇਂਜ ਆਏਗੀ ਤੇ ਤੁਸੀਂ ਟਾਈਮ ਪੀਰੀਅਡ ਦੇ ਫਾਰਮੂਲੇ ਨੂੰ ਕੋਫੀਸ਼ੀਐਂਟ ਆਫ ਲੀਨੀਅਰ ਐਕਸਪੈਂਸ਼ਨ ਦੀ ਫਾਰਮ ਚ ਲਿਖਣ ਲੱਗੇ ਹੋ ਕਿਨੇ ਆਪਣੇ ਕੋਲ ਕੇਸ ਇਹ ਬਣੇਗਾ ਇਫ ਮੈਟਲ ਵਾਇਰ ਇਜ਼ ਹੀਟਡ ਅਪ ਜੇ ਮੈਟਲ ਵਾਇਰ ਤੁਹਾਡੀ ਹੀਟ ਕੀਤੀ ਜਾਵੇ ਇਫ ਮੈਟਲ ਵਾਇਰ ਇਜ਼ ਹੀਟਡ ਥਰੂ ਏ ਸਮਾਲ ਰੇਂਜ ਆਫ ਟੈਂਪਰੇਚਰ pendulum jinu l dash likh sakde ho theek hai is given by ਫਿਰ ਅਸੀਂ ਪੈਂਡਲਮ ਲੈਂਥ ਦੱਸੀਏ ਪੁੱਤ ਤੇ ਇਹ ਜੋ ਲਿਖਣ ਲੱਗਿਆ ਆਪਾਂ ਐਲਫਾ ਦੀ ਡੈਫੀਨੇਸ਼ਨ ਚ ਪੜਿਆ ਵਾ ਐਲ ਡੈਸ ਦਾ ਫਾਰਮੂਲਾ ਐਲ ਇੰਟੂ ਵਨ ਪਲੱਸ ਐਲਫਾ ਇੰਟੂ ਡੀ ਥੀਟਾ ਆ ਜਾਊਗਾ ਕਿੱਥੋਂ ਬਣਾਇਆ ਆਪਾਂ ਆ ਪੜਿਆ ਸੀਗਾ ਐਲਫਾ ਦਾ ਫਾਰਮੂਲਾ ਉੱਥੇ ਆਪਣੇ ਕੋਲ ਆਇਆ ਸੀ ਚੇਂਜ ਇਨ ਲੈਂਥ ਓਵਰ ਓਰਿਜਿਨਲ ਲੈਂਥ ਇੰਟੂ ਚੇਂਜ ਇਨ ਟੈਂਪਰੇਚਰ ਕਿਆ ਆ ਫਾਰਮੂਲਾ ਕਲੀਅਰ ਆ ਯੈਸ ਸਰ ਯੈਸ ਸਰ ਡੈਲਟਾ ਐਲ ਮੇਰੀ ਚੇਂਜ ਇਨ ਲੈਂਥ ਆ ਚੇਂਜ ਇਨ ਲੈਂਥ ਨੂੰ ਅਸੀਂ ਨਿਊ ਲੈਂਥ ਮਾਈਨਸ ਓਰਿਜਨਲ ਲੈਂਥ ਲਿਖ ਦਈਏ ਮਤਲਬ ਡੈਲਟਾ ਐਲ ਦੀ ਥਾਂ ਤੇ ਆਪਾਂ ਇਸ ਵੇਲੇ ਐਲ ਡੈਸ਼ ਮਾਈਨਸ ਐਲ ਲਿਖਿਆ ਹੋਇਆ ਵਾ ਇਹਨੂੰ ਸੋਲਵ ਕਰਕੇ ਐਲ ਡੈਸ਼ ਦੀ ਆ ਵੈਲਿਊ ਬਣੀ ਆ ਜਿਹਨੂੰ ਯੂਜ ਕਰਾਂਗੇ ਦੇਅਰਫੋਰ ਟਾਈਮ ਪੀਰੀਅਡ ਆਫ ਸਿੰਪਲ ਪੈਂਡਲਮ ਇਜ਼ ਗਿਵਨ ਬਾਏ ਸਿੰਪਲ ਪੈਂਡਲਮ ਦੇ ਟਾਈਮ ਪੀਰੀਅਡ ਦਾ ਫਾਰਮੂਲਾ ਡਿਫਾਈਨ ਕਰ ਦੋ ਇਜ਼ ਗਿਵਨ ਬਾਈ ਟੀ ਡੈਸ਼ ਈਕੁਅਲ ਟੂ ਟੀ ਡੈਸ਼ ਨਿਊ ਟਾਈਮ ਪੀਰੀਅਡ ਦਾ ਸਿੰਬਲ ਪਾਉਣਾ ਪਿਆ ਈਕੁਅਲ ਟੂ 2 ਪਾਈ ਇੰਟੂ ਰੂਟ ਆਫ ਐਲ ਡੈਸ਼ ਬਾਈ ਜੀ ਔਰ ਐਲ ਡੈਸ਼ ਦੀ ਵੈਲਿਊ ਬੱਚੇ ਜਿਹੜੀ ਤੁਸੀਂ ਐਸ ਐਚ ਐਲਫਾ ਦੀ ਫਾਰਮ ਚ ਬਣਾਈ ਆ ਉਹ ਪੁੱਟ ਕਰ ਦੋ ਆਪਣੇ ਕੋਲ ਰਿਜ਼ਲਟ ਆ ਜਾਏਗਾ ਐਲ ਇੰਟੂ 1 ਪਲੱਸ ਐਲਫਾ ਡੀ ਥੀਟਾ ਓਵਰ ਜੀ ਕਿਆ ਇੰਨਾ ਕਲੀਅਰ ਆ Yes, sir. ਚਲ ਹੁਣ ਇਹਦੇ ਵਿੱਚੋਂ ਜੇ ਐਸ ਐਚ ਆਪਾਂ ਇਸ ਨੂੰ ਫਰਦਰ ਸਿੰਪਲੀਫਾਈ ਕਰੀਏ ਤੇ ਦੇਅਰਫੋਰ ਟੀ ਡੈਸ਼ ਦਾ ਫਾਰਮੂਲਾ 2 ਪਾਈ ਇੰਟੂ ਰੂਟ ਆਫ ਠੀਕ ਹੈ ਜੀ ਐਲ ਬਾਈ ਜੀ ਇੱਕ ਬਣਾ ਦੋ ਤੇ 1 ਪਲੱਸ ਐਲਫਾ ਡੀ ਥੀਟਾ ਦੀ ਪਾਵਰ 1 ਬਾਈ 2 ਇਦਾਂ ਲਿਖ ਲਵਾਂ ਕਿਆ ਆ ਸਟੈਪ ਕਲੀਅਰ ਆ ਯੈਸ ਸਰ ਯੈਸ ਸਰ ਠੀਕ ਹੈ ਹੁਣ ਇਹਦੇ ਵਿੱਚੋਂ ਜੇ ਆਪਾਂ ਇੰਨੀ ਚੀਜ਼ ਨੂੰ ਲਈਏ ਤੇ 2 ਪਾਈ ਇੰਟੂ ਰੂਟ ਐਲ ਬਾਈ ਜੀ ਇਹ ਓਰਿਜਨਲ ਪੈਂਡਲਮ ਦੀ ਲੈਂਥ ਦਾ ਟਾਈਮ ਪੀਰੀਅਡ ਦਾ ਫਾਰਮੂਲਾ ਸੀਗਾ ਤੇ ਬੱਚੇ ਦੂਜੀ ਚੀਜ਼ ਇੱਥੇ ਸਮਝਣ ਵਾਲੀ ਆ ਐਲਫਾ ਮੇਰਾ ਬਹੁਤ ਸਮਾਲਰ ਵੈਲਿਊ ਦਾ ਵੇਰੀਏਬਲ ਆ ਐਲਫਾ ਦੀ ਵੈਲਿਊ 0.0002 ਪਰ ਡਿਗਰੀ ਸੈਲਸੀਅਸ ਇੰਨੀ ਛੋਟੀ ਵੈਲਿਊ ਹੁੰਦੀ ਆ ਤੇ ਸਮਾਲ ਰੇਂਜ ਆਫ ਟੈਂਪਰੇਚਰ ਆ ਇਹਦੇ ਨਾਲ ਐਲਫਾ ਇੰਟੂ ਡੀ ਥੀਟਾ ਦੈਟ ਸ਼ੁਡ ਬੀ ਵੈਰੀ ਸਮਾਲਰ ਤੇ ਜੇ ਆਹ ਵੈਲਿਊ ਮੇਰੀ ਬਹੁਤ ਸਮਾਲ ਹੋਏਗੀ ਤੇ ਇਹਨੂੰ ਮੈਂ ਫਰਦਰ ਕਹਿੰਦਾ ਜੀ ਐਸ ਐਚ ਪਾਵਰ ਸੋਲਵ ਕਰਨੀ ਹੋਵੇ ਤੇ ਆਪਾਂ ਬਾਇਨੋਮੀਅਲ ਥਿਓਰਮ ਲਗਾ ਸਕਦੇ ਆ ਯੈਸ ਸਰ ਹਾਂਜੀ ਸਰ ਲਗਾ ਰਿਹਾ ਐਸ ਐਲਫਾ ਐਂਡ ਡੀ ਥੀਟਾ ਆਰ ਵੈਰੀ ਸਮਾਲ ਦੇਅਰਫੋਰ ਆਪਾਂ ਇੱਥੇ ਜੇ 1 ਪਲੱਸ ਐਲਫਾ ਡੀ ਥੀਟਾ ਦੀ ਪਾਵਰ 1 ਬਾਈ 2 ਨੂੰ ਲਿਖਣਾ ਹੋਵੇ ਠੀਕ ਹੈ ਇਹਨੂੰ ਆਪਾਂ ਐਸ ਐਚ ਇਦਾਂ ਲਿਖ ਲਾਂਗੇ 1 ਪਲੱਸ ਹਾਫ ਆਫ ਐਲਫਾ ਡੀ ਥੀਟਾ ਕਿਆ ਆ ਬਾਇਨੋਮੀਅਲ ਥਿਓਰਮ ਜਿੱਦਾਂ ਲਾਈ ਆ ਸਟੈਪ ਕਲੀਅਰ ਆ ਯੈਸ ਸਰ ਯੈਸ ਸਰ ਠੀਕ ਹੈ ਨਾ 1 ਪਲੱਸ ਐਕਸ ਪਾਵਰ ਐਨ ਇਹਨੂੰ ਅਸੀਂ ਬਾਇਨੋਮੀਅਲ ਚ ਜਦੋਂ ਲਿਖਦੇ ਤੇ ਫਿਰ ਐਨ ਜਿਹੜਾ ਵਾ ਉਸ ਐਕਸ ਨਾਲ ਆ ਕੇ ਮਲਟੀਪਲਾਈ ਕਰ ਲਈਦਾ ਆ ਮੇਰੇ ਕੋਲ ਵੈਲਿਊ ਜਿਹੜੀ ਇੱਥੇ ਯੂਜ਼ ਕਰ ਲਓ ਤੇ ਦੇਅਰਫੋਰ ਸਾਡੇ ਕੋਲ ਟਾਈਮ ਪੀਰੀਅਡ ਦਾ ਨਿਊ ਫਾਰਮੂਲਾ ਜਿਹੜਾ ਵਾ ਉਹ ਟੀ ਇੰਟੂ ਠੀਕ ਹੈ 1 ਪਲੱਸ 1 ਬਾਈ 2 ਇੰਟੂ ਐਲਫਾ ਡੀ ਥੀਟਾ ਆ ਜਾਏਗਾ ਕਿਆ ਇੰਨਾ ਸਮਾਂ ਲੱਗਿਆ ਜੀ ਯੈਸ ਸਰ ਹਾਂਜੀ ਸਰ ਤੇ ਜੇ ਤੁਸੀਂ ਪਰਸੈਂਟੇਜ ਚੇਂਜ ਇਨ ਟਾਈਮ ਪੀਰੀਅਡ ਕੱਢਣਾ ਹੋਵੇ ਕਿੰਨੇ ਪਰਸੈਂਟ ਟਾਈਮ ਪੀਰੀਅਡ ਚੇਂਜ ਹੋਇਆ ਹੀਟ ਕਰਨ ਦੇ ਨਾਲ ਹਨਾ ਤੇ ਪੁੱਤ ਪਰਸੈਂਟੇਜ ਚੇਂਜ ਕਿਹਾ ਜਾਂਦਾ ਚੇਂਜ ਇਨ ਵੈਲਿਊ ਓਵਰ ਓਰਿਜਿਨਲ ਵੈਲਿਊ ਇੰਟੂ 100% ਮੈਂ ਇਹਨੂੰ ਐਕਸਪੈਂਡ ਕਰਕੇ ਲਿਖ ਲਾ ਤੇ ਮੇਰੇ ਕੋਲ ਆ ਟੀ ਨੂੰ ਮਲਟੀਪਲਾਈ ਕਰ ਲਓ ਟੀ ਪਲੱਸ ਹਾਫ ਆਫ ਟੀ ਇੰਟੂ ਐਲਫਾ ਡੀ ਥੀਟਾ ਤੇ ਜੇ ਮੈਂ ਪਰਸੈਂਟੇਜ ਚੇਂਜ ਕੱਢਣੀ ਆ ਆ ਟੀ ਇੱਧਰ ਲਿਆ ਕੇ ਮਾਈਨਸ ਕਰ ਲਓ
इन इधर ले आके माइनस कर लो ना टी डैश माइनस टी इक्वल टू हाफ टी अल्फा डी थीटा आ मेरी बन गई चेंज इन टाइम पीरियड ओरिजिनल टाइम पीरियड ना डिवाइड करा लो तो देयरफॉर साडे कोल टी डैश माइनस टी बाय टी इक्वल टू हाफ ऑफ अल्फा डी थीटा आ जाएगा आ मेरी चेंज इन परसेंटेज चेंज यानी फ्रैक्शनल चेंज इन टाइम पीरियड दी वैल्यू बनदी पई ते जे नु परसेंटेज च लिखना इनटू 100% नाल होर ला दियो देयरफॉर परसेंटेज चेंज इन टाइम पीरियड परसेंटेज चेंज इन टाइम पीरियड लिखना ठीक है ओदी वैल्यू अपने कोल एस एच बना दो इज गिवन बाय टी डैश माइनस टी बाय टी इनटू 100% ठीक है ते इधर एस एच जे मैं इनटू 100% कर दवा हाफ अल्फा डी थीटा इनटू 100% आ इना कटिंग कर लो ते अपने कोल वैल्यू जड़ी आ वो आ जाएगी 50% ऑफ अल्फा डी थीटा क्या आ चीज क्लियर आ यस सर ये अपना एक हां जी सर ये अपना एक सब केस बनया या एक स्पेशल केस आया कि जे पेंडुलम दी लेंथ नु सी हीट करदे आ हना ते पेंडुलम दी लेंथ दे हीट करन ना ठीक है जी ओदा परसेंटेज चेंज इन टाइम पीरियड किन्ना हुन गल समझो ते अनल जो दसन लगया पेपर दे विच तुहानु सिंपल पेंडुलम दी मेन डेरिवेशन आ जावे इना विचों कोई सब केस तुहाडे कोल इंडिविजुअल नाल पुछ सकदे आ कि भी जे टाइम पीरियड दी वैल्यू कैलकुलेट करनी जो तो पेंडुलम नु एक आपा हीट कर देता ते ओदे टाइम पीरियड च क्या चेंज आएगी ते फिर ओदो आ सब केस करांगे जेड़ा पहलो आपा कीता ओ ए हैगा कि जे पेंडुलम दी लेंथ जड़ी आ ओ रेडियस ऑफ अर्थ दे कंपेरेबल या उस तो ज्यादा हो जाए फिर टाइम पीरियड दा फार्मूला की है ए इस वे ना हजे अपने 4 तो 5 सब केसेस होर बनने आ क्या आ वाले सब केस क्लियर है जेड़े आपा कीते यस सर यस सर हां जी सर यस सर